आद निरंजन है गुरु नानक, तार के मूरत है जाग आयो। लोक सुनियो परलोक सुनियो, बिद लोक सुनियो सब दर्शन पायो। संगत पार्यो तारन को, गुरु नानक साहेब पंथ चलायो। वाहिगुरु श्री गुरु नानक साहेब, धार के मूरत है जग आयो। आद करो गुरुदेव को बंदन, वाहिगुरु मुख माहे उचारी। दोए कर जोर करो चरण पर, जाऊं सदा गुर को बलिहारी। कान सुने उपमा गुर की, गुरमूरत ध्यान हृदय में धारी। वाहिगुरु श्री गुरु नानक साहेब, सेवक सरण गही दरबारी। दंडौत बंदन अनक बार, सर्व कला सम्रथ। डोलन ते राखो प्रभु, नानक दे कर हाथ। ज्ञान अंजन गुर दिया, अज्ञान अंधेर बनास। हर कृपा ते संत भेटिया, नानक मन परगास। मुँह गुचरै शास्त्र खाट, पिंग गिरन चढ़ जाए। अंध लख है बदरो सुने, जो काल कृपा कराए। गुरु नानक परशोत्तम, परम परावर नाथ। जुगल चरण मम बंदना, तार कर धर परमाथ। गुरु नानक सुख सिंध को, हाथ जोर परनाम। जिस करण ते वड़ अगी, पाव है गात विश्राम। हो है सिफत खसम दी, नूर अरसहों कुरसहों चटिया। तुद डिठे सच्चे पात साहो, मल जन्म जन्म दी कटिया।
वाहिगुरु जी का खालसा वाहिगुरु जी की फतेह। परम पवित्र सतगुरों की साजी नवाजी गुरु रूप साध संगत जीओ, पाप बड़िया भागों वाले हो जो गुरु महाराज की बख्शिश कृपा का सदका अमृत वेले उद्यम करदियां होया सतगुरु जी के पावन पवित्र सचखंड दरबार गुरद्वारा श्री बेर साहब जी विखे हाजरी भरते हो। सतगुरु जी के पावन पवित्र स्थान ते चल रही मर्यादा के अनुसार गुरु साहब जी के प्रकाश की सेवा तो उपरंत पंज बाणिया का नितनेम श्री आसाई द्वार का संपूर्ण कीर्तन हरजस और चल रही लड़ीवार अमृत स्वरूप धन धन साहिब श्री गुरु ग्रंथ साहब महाराज के पावन बाणी के विचार श्रवण करने वास्ते आप सतगुरु जी के चरणों में सुभावमान हो रहे हो। गुरु महाराज की कृपा दे नाल पिछला जिहड़ा साल है वह संपूर्ण होया है। आपो अपने कर्मों के हिसाब किताब नाल किसी वास्ते सुख का भी किसी वास्ते कोई समा कलेशदाई भी हो सकता है। अज जो ये नवा साल आरंभ हो रहा है तो पिछले जो महीने हैं गुरु घर का काफ़ी इतिहास पोह दे महीने नाल संबंधित है जिदे विच आनंदपुर साहब जी का घेरा और धर्म युद्ध बदावेले प्रसंग झूठिया कसम तो श्री आनंदपुर साहब का त्याग फिर हमले वगैरह होने परिवार विछोड़ा भट्ठा साहब चमकौर साहब की गढ़ी का साका इधर फतेहगढ़ साहब जी का साका माछीवाड़ा उचदे पीर बेअंत नगरां च चरण पाते हुए मुक्तसर साहब बदावे आलिया ने शहीदियां पा के बदावे का जरा कागज सी पढ़ाना तो सतगुरां ने टूटी गंढन हर गोपाल कृपा करनी ये सारा इतिहास इस महीने दे विच बीतिया। कि दूसरे पासे के किसानों का जड़ा अंदोलन ये भी शुरू होया होया वो हाले जारी है। उदे वास्ते भी संगतां अरदास बेनती कर दियां हन कि महाराज कृपा करन कि सब नू समत देन ते महाराज इन्हां नू कामयाबी बख्शिश करन। सो समां अनेक करवटां लैंदा है समां ते चल रहा किसी वेले दुख की घड़ी है सुख की है किते माण है किते अपमान है किते हरख है किते शोक है एहो जिहा वातावरण समयां विच बनिया रहिंदा है। पर अकाल पुरख दे चरणां विच समय नूं सुखदाई बनाउण लई अपना जीवन सुखमई बनाउण लई जे साडे कर्मां दे नाल कोई दुख संकट आउंदा जां धर्म वास्ते गुरसिख प्यारे शहीदियां कुरबानियां दिंदे हन
धर्म विच रह के अपना आप कुरबान करन दी हिम्मत शक्ति ये भी गुरु महाराज की कृपा नाल ही मिलती है। नहीं संकट दे विच इंसान डोल जाता है, घबरा जाता है, धर्म छड़ के अधर्म विच प्रवृत्त हो जाता है, पर जो धर्म विच परपक रह के अपना आप कुरबान करना ये गुरु महाराज की बख्शीश तो बिना नहीं हुंदा है। उन्हां शहीदां नूं असीं कोटान कोट वेरी नमस्कार करते हाँ कि जिन्हां ने गुरु महाराज की बख्शिश के पात्र बन के धर्म युद्धां विच हिस्सा लिया, अपना आप देश कौम धर्म वास्ते कुरबान किया, साहबजादियां नूं उन्हां गुरसिखां नूं जितने भी माई भाई पचंगी सतगुर सच्चे पातशाह की बख्शिश नाल इतिहास विच कोई अजिहा एक भी प्रसंग नहीं मिलिया जिथे गुरसिखां ने धर्म का त्याग किया होवे, क्योंकि दसम गुरु जी ने उन्हां गुरसिखां नूं जिमें कठाली च पा के सोना शुद्ध किया जाता बारह बन्नी का, इं महाराज ने उन्होंने बड़े पवित्र जीवन बख्शिश किए सन। और सतगुरु जी की बख्शिश नाल ही इतने बड़े बड़े संकटों विचों पूरे उतरे हैं। सो इस वास्ते क्योंकि पूरे गुरु के जेडे गुरसिख है गुरु महाराज के बचना के पूरने पा के और पूरे उतरे महाराज के दरबार विचों प्रवान होए हैं, और उन्हां दा आना धन्नता योग है। अज भी उन्हों का इतिहास दुनिया के लोग पढ़ते हैं, हैरान होंदे हैं कि धन कलगियां वाले पातशाह इन्हां सिखां नूं मनुष्य कहिए देवते कहिए की कहिए ये तुसीं जानदे हैं कि कौन है, इन्हां च कैसी कला वरतदी है। ये समर्थ गुरु आप ही ऐसी बख्शिश करते हैं। सो आओ प्यार दे नाल जो लड़ीवार प्रसंग चल रहा सरवण करिए, गुरु महाराज मेहर करन आने वाला जो साल आरंभ होया ये सब वास्ते सुखदाई होवे। बेनती करना फर्ज है कि सतगुरु दयालु हैं, मेहरा करते हैं, मनविरती की एकाग्रता वास्ते रसना की पवित्रता लई गज वज के बोलो सतनाम श्री वाहिगुरु जी। सतनाम वाहिगुरु जी सुही महला तीजा। सुही राग की बाणी है तीसरे सतगुरु श्री गुरु अमरदास साहब जी महाराज उन्हां दी पावन रसना दे उपदेश हन। सदियां बीतण तों बाद भी इन्हां च नवीनता उसे प्रकार समाई हुई है और इहदे विच उसे तरह की बरकत उसे तरह का आनंद ते रस है। तीसरे पातशाह जी की बाणी द्वारा उपदेश सरवण करना है जिस प्रकार महाराज जी ने बख्शिश की है। हर हरे हर गुण गावहो हर गुरमुखे पाए राम। हर हरे जो सारियां नूं हरियां भरियां करन वाला भी है,
और सारियां नूं स्थिति देण वाला ते सारियां दी लैता करन वाला भी उही है। ऐसा जो परमेश्वर उत्पत्ति स्थिति ते लैता करन वाला जो परमेश्वर, उस परमेश्वर दे तुसी गुण गाणा करो, क्योंकि उदे हुकम विच संसार जड़ा पैदा हो रहा है, उदे हुकम विच ये सृष्टि आपो अपने परारब दे अनुसार जीव समा बतीत कर रहे हैं, उदे हुकम विच खिन में उपत परलो करता उत्पत्ति परलो करना उदे लिए खिन दा खेल है। इस वास्ते ऐसा जो परमेश्वर है उदे गुण गाओ, क्योंकि संसार एक सरां दी न्याई है। जिस तरह सरां दे विच यात्रु आउंदे है, इसे तरह वो रात कट के चले जाते हैं, पर जड़ा मूर्ख है वो मालक बनेगा कलेश है। जैसा सुपना रहने का तैसा यह संसार, रात नूं सुपना आया सुपने च कई रचना रचाउंदा, जागण तो बाद वो सारी मिथ्या झूठी प्रतीत हुंदी है। इस तरह जड़ा संसार है इत्थे आके कोई सदा स्थिर नहीं रहा, एक दिन जाना पैना है। जिनी जिनी उम्र लिखा के आया भोगण तो बाद, सो इस वास्ते कि महाराज का सिमरन करके जिन्हें स्वास मिले है इन्हों की पुछ पड़ताल भी होनी है कि तैनू ये स्वास भजन बाणी ले दिते सी, तू केड़े केड़े पासे खर्च किते है। जिवें पिता पुत्र नूं पूंजी देंदा, पुछदा भी तू कित्थे खर्चया सी, दुरवरतों तो नहीं कीती धन दी। इस तरह ये स्वास जड़े है मालक ने सानू दिते हैं। ये स्वास जड़े है सिमरन दे नाल कीमती बनते हैं, पर इंसान इन्हां दी कदर नहीं करता है। घंटियां बद्धी अपना समा किस तरह फजूल गवा लैंदा है। जिन्हां नूं कोई संगत करके सोझी आउंदी है वो अपने समय नूं सफल करन वास्ते, स्वासां दी सफलता वास्ते सत्संग नाम बाणी दा व्यास सेवा करदियां किरत करदियां भी परमेश्वर नूं चेते करदे हन। इस वास्ते हजूर धन गुरु अमरदास जी महाराज साढ़े मनुष्यां दी सफलता वास्ते सानू प्रेरणा दिंदे हन कि हरि हर जो परमेश्वर है उहदे गुणां नूं गाणा करो। अन दिनो शब्द रवहो, अन दिनो अधि अधि पंक्ति, अन दिनो दिन रात शब्द नू रवो इदा उचारण करदे रहो। अनहद शब्द बजाए राम, जदों रमे हुए राम दा चिंतन करोगे तुहाडे अंदर अनहद एक रस नाम दी धुनी दा जिहड़ा बाजा वो बजेगा, क्योंकि एक तां आहत शब्द है एक अनाहत है। आहत हुंदा जिहड़ा चोट तो पैदा हुंदा है, जिस तरह घरियाल दे उत्ते हथौड़ा मारिया शब्द पैदा होया, कोई समय बाद वो लोप हो गया। हारमोनीयम ते उंगलां जां पखा फेरिया, सारंगी ते गज वगैरह फेरिया, ये सारे आहत शब्द है।
ਅਤੇ ਅਨਾਹਦ ਆ ਜਿਹੜਾ ਇੱਕ ਰਸ ਜਿਹਦੀ ਹੱਦ ਸੀਮਾ ਨਹੀਂ ਉਹ ਸੁਤੇ ਸਿੱਧ ਹੋ ਰਿਹਾ ਹੈ। ਜਦੋਂ ਤੁਸੀਂ ਸ਼ਬਦ ਦਾ ਅਭਿਆਸ ਕਰੋਗੇ ਕਿ ਪੰਚੇ ਸ਼ਬਦ ਅਨਾਹਦ ਵਾਜੇ ਸੰਗੇ ਸਾਰੰਗ ਪਾਣੀ ਕਬੀਰਦਾਸ ਤ੍ਰੀ ਆਰਤੀ ਕਿੰਨੀ ਨਿਰੰਕਾਰ ਨਿਰਵਾਨੀ, ਉਹ ਜਿਹੜਾ ਅਨਹਦ ਸ਼ਬਦ ਹੈ ਅਨਹਦ ਨਾਥ ਉਹ ਤੁਹਾਡੇ ਅੰਦਰ ਵੱਜੇਗਾ, ਉਹਦੀ ਧੁਨ ਨੂੰ ਤੁਸੀਂ ਸੁਣੋਗੇ। ਅਨਹਦ ਸ਼ਬਦ ਵਜਾਏ ਹਰ ਜੀਉ ਘਰ ਆਏ। ਜਦੋਂ ਅਨਹਦ ਰੂਪੀ ਬਾਜਾ ਵੱਜਿਆ ਹਿਰਦੇ ਦੀ ਸ਼ੁੱਧੀ ਹੋ ਗਈ, ਭਾਵ ਇੱਕ ਰਸ ਨਾਮ ਦਾ ਸਿਮਰਨ ਚੱਲ ਪਿਆ, ਸਿਮਰਤ ਦੀ ਬਰਕਤ ਨਾਲ ਅੰਤਿਸ਼ਕਰਨ ਪਵਿੱਤਰ ਹੋ ਗਿਆ ਅਤੇ ਹਿਰਦੇ ਰੂਪੀ ਘਰ ਵਿੱਚ ਨਿਰੰਕਾਰ ਸਾਖਿਅਤ ਹੋ ਜਾਏਗਾ, ਪ੍ਰਗਟ ਹੋ ਜਾਵੇਗਾ। ਹਰ ਗੁਣ ਗਾਵਹੁ ਨਾਰੀ। ਇਸ ਵਾਸਤੇ ਇਹ ਜੀਵ ਆਤਮਾ ਰੂਪੀ ਇਸਤਰੀਓ ਉਸ ਪਰਮੇਸ਼ਰ ਦੇ ਜੋ ਪਵਿੱਤਰ ਗੁਣ ਹਨ ਉਹਨਾਂ ਨੂੰ ਗਾਉਣਾ ਕਰੋ, ਆਪਣੀਆਂ ਇੰਦਰੀਆਂ ਨੂੰ ਕਾਬੂ ਕਰਕੇ, ਮਨ ਔਰ ਬੁੱਧੀ ਨੂੰ ਕਾਬੂ ਕਰਕੇ ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ। ਅਨ ਦਿਨ ਭਗਤ ਕਰਹਿ ਗੁਰ ਆਗੈ। ਗੁਰੂ ਨੂੰ ਅੱਗੇ ਰੱਖ ਕੇ, ਸਨਮੁਖ ਰੱਖ ਕੇ, ਉਹਦੇ ਬਚਨ ਦੇ ਅਨੁਕੂਲ ਚੱਲ ਕੇ ਦਿਨ ਰਾਤ ਉਹਦੀ ਭਗਤੀ ਕਰੋ। ਇੱਕ ਤਾਂ ਕੰਮ ਹੁੰਦਾ ਆਪਣੀ ਮਨਮਰਜ਼ੀ ਦੇ ਨਾਲ, ਕਿਤੇ ਪੁੱਠਾ ਕਰ ਲਿਆ ਕਿਤੇ ਸਿੱਧਾ ਕਰ ਲਿਆ, ਇੱਕ ਹੈ ਗੁਰੂ ਦੇ ਹੁਕਮ ਵਿੱਚ। ਜਦੋਂ ਹੁਕਮ ਵਿੱਚ ਕਰੀਏ ਫਿਰ ਗਲਤੀ ਵੀ ਨਹੀਂ ਹੁੰਦੀ, ਮਹਾਰਾਜ ਦੀ ਮਿਹਰ ਬਖਸ਼ਿਸ਼ ਵੀ ਹੁੰਦੀ ਹੈ, ਭੈ ਵੀ ਹੁੰਦਾ ਹੈ, ਪਿਆਰ ਵੀ ਹੁੰਦਾ ਹੈ। ਇਸ ਵਾਸਤੇ ਕਹਿੰਦੇ ਕਿ ਦਿਨ ਰਾਤ ਗੁਰੂ ਦੇ ਹੁਕਮ ਵਿੱਚ ਚੱਲ ਕੇ ਭਗਤੀ ਕਰਨਾ ਕਰੋ। ਸਾ ਧਨ ਕੰਤ ਪਿਆਰੀ। ਉਹ ਜਿਹੜੀ ਜੀਵ ਰੂਪੀ ਇਸਤਰੀ ਹੈ, ਜੀਵਾਤਮਾ, ਉਹ ਪਰਮਾਤਮਾ ਰੂਪੀ ਮਾਲਕ ਨੂੰ ਪਿਆਰੀ ਹੋ ਜਾਏਗੀ, ਭਾਵ ਉਹਦੀ ਕੀਤੀ ਸੇਵਾ, ਉਹਦਾ ਕੀਤਾ ਸਿਮਰਨ, ਉਹਦੇ ਸਾਰੇ ਕਰਮ ਜਦੋਂ ਸ਼ੁੱਧ ਹੋਣਗੇ ਉਹ ਫਿਰ ਵਾਹਿਗੁਰੂ ਨੂੰ ਪਿਆਰੇ ਹੋ ਜਾਣਗੇ। ਗੁਰ ਕਾ ਸ਼ਬਦ ਵਸਿਆ ਘਟ ਅੰਤਰ। ਗੁਰੂ ਦਾ ਸ਼ਬਦ ਜਿਹੜਾ ਉਪਦੇਸ਼ ਹੈ ਜਦੋਂ ਘਟ ਹਿਰਦੇ ਦੇ ਅੰਦਰ ਵਸ ਗਿਆ ਅਤੇ ਹਿਰਦੇ ਵਿੱਚ ਉਸ ਸ਼ਬਦ ਨੂੰ ਗ੍ਰਹਿਣ ਕਰ ਲਿਆ ਅਤੇ ਉਹਦੇ ਅਨੁਕੂਲ ਆਪਣਾ ਜੀਵਨ ਬਣਾ ਲਿਆ ਹੈ। ਸੇ ਜਨ ਸ਼ਬਦ ਸੁਹਾਏ। ਉਹ ਜਿਹੜੇ ਜਨ ਹਨ ਸ਼ਬਦ ਦੀ ਬਰਕਤ ਨਾਲ ਸੁਹਾਏ, ਸੋਭਨੀਕ ਜੀਵਨ ਵਾਲੇ ਬਣ ਜਾਂਦੇ ਹਨ, ਉਹਨਾਂ ਦਾ ਜੀਵਨ ਬੜਾ ਪਵਿੱਤਰ ਔਰ ਸ੍ਰੇਸ਼ਟ ਬਣ ਜਾਂਦਾ ਹੈ, ਕਿਉਂਕਿ ਉਹਨਾਂ ਨੇ ਸ਼ਬਦ ਤੋਂ ਵਿਚਾਰ ਲੈ ਕੇ ਉਹਦੇ ਅਨੁਕੂਲ ਸਾਰਾ ਜੀਵਨ ਬਣਾ ਲਿਆ ਹੈ। ਜਿਤਨਾ ਵੀ ਆਪਣਾ ਸਮਾਂ ਹੈ ਉਸਦੀ ਸਹੀ ਵੰਡ ਕੀਤੀ ਹੈ ਕਿ ਇਤਨੇ ਵਜੇ ਉੱਠ ਕੇ ਕਰਮ ਕਿਰਿਆ ਕਰਕੇ ਇਸ਼ਨਾਨ ਕਰਨਾ ਹੈ, ਬਾਣੀ ਦਾ ਨਿਤਨੇਮ ਸਿਮਰਨ ਅਭਿਆਸ ਕਰਨਾ ਹੈ, ਸੰਗਤ ਵਿੱਚ ਹਾਜ਼ਰੀ ਭਰਨੀ ਹੈ, ਸੇਵਾ ਸਿਮਰਨ ਸਤਸੰਗ ਵਿੱਚ ਸਮਾਂ ਦੇਣਾ ਹੈ। ਇਸੇ ਤਰ੍ਹਾਂ ਜੋ ਆਪਣੀ ਕਿਰਤ ਵਗੈਰਾ ਉਹ ਵੀ ਆਪਣੀਆਂ ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕ ਕੇ ਸਿਮਰਨ ਕਰਦਿਆਂ ਹੀ ਕਿਰਤ ਕਰਨੀ ਹੈ, ਉਹ ਫਿਰ ਜਿਹੜੇ ਗੁਰਮੁਖ ਪਿਆਰੇ ਹੈ ਉਹ ਗੁਰੂ ਦੇ ਉਪਦੇਸ਼ ਦੇ ਅਨੁਕੂਲ ਚੱਲਦੇ ਹਨ, ਕਿਉਂਕਿ ਹਿਰਦੇ ਵਿੱਚ ਉਹਨਾਂ ਨੇ ਗੁਰੂ ਦਾ ਜਿਹੜਾ ਸ਼ਬਦ ਹੈ ਉਪਦੇਸ਼ ਵਸਾ ਲਿਆ, ਅਤੇ ਜਿਨ੍ਹਾਂ ਦੇ ਹਿਰਦੇ ਵਿੱਚ ਕੂੜਿਆ ਉਹਨਾਂ ਦੇ ਕੰਮ ਵੀ ਕੂੜੇ ਹੀ ਹੈ, ਅਤੇ ਜਿਨ੍ਹਾਂ ਦੇ ਹਿਰਦੇ ਸਤਿਗੁਰਾਂ ਦਾ ਉਪਦੇਸ਼ ਆ ਗਿਆ ਉਹ ਸਿੱਖਿਆ ਮੁਤਾਬਕ ਚੱਲਦੇ ਹਨ।
नानक तिन कर सद ही सोहेला। ऐसे जड़े गुरमुख प्यारे हैं उन्होंने घर में सदा ही सोहेला खुशियां दे गीत गाए जाते हैं, किसी तरह का कलेश नहीं। जड़े मनमुख है उन्होंने घर हर वेले कला कलेश झगड़ा गाली गलोच एक दूए के अपमानजनक शब्दावली काम बढ़ू करी जाना बसो कला कलंदर वसै घड़ियों पानी नसै हर वेले कला बनी रहनी। जेड़े गुरमुख आ उन्होंने घर में हर वेले सोहला खुशी के गीत गाए जाते हैं, बाणी का नितनेम नाम बाणी का अभ्यास समय समय न महाराज के चरण पाने संगत के चरण पाने घर कथा कीर्तन के समागम करने लंगर वगैरह सेवा करनी उन्होंने सदा सुहला खुशियां बनिया रहिंदियां हन। हर कर कृपा कर आए फिर सदा उन्हां दी अरदास हुंदी है कि महाराज कृपा करो साढ़े हिरदे रूपी घर विच आओ भाव सानू प्रतख हो के अपना दर्शन दीदार बख्शना करो। जिवें माता गुजरी जी ने बेनती की सी कलगियां वाले पातशाह नू कि महाराज जड़े ब्रह्म ज्ञानी बारे श्री सुखमणि साहब विच लिखिया है तैसा स्वर्ण पे सोना ते मिट्टी एक तोलिया जहर अमृत एक तोलिया ऐसे महापुरखों का दर्शन। महाराज कहन लगे माता जी दर्शन हो जाएगा भावना बनानी पैगी, अपने हथी तुसी चक्की ना दाने पीसो आटा तैयार करो आप सोच पवित्रता दे नाल लंगर सजाओ बेनती करो आपे आ जाणगे। माता जी ने सतगुरु दे बचना मुताबक लंगर तैयार किया, अड़ीक कर रहे हैं कि महाराज आए नहीं, कहंदे बस आए। भाई राम कंवर जी बाबा बुढ़ा साहब जी अंश वंश बाबा गुरबख्श सिंह फिर हाजिर हो गए। फिर माता जी ने उन्होंने लंगर पानी छकाया, जदों उन्होंने दर्शन परशन किते फिर भरोसा होया फिर वाकया ही जो श्री गुरु ग्रंथ साहिब च लिखिया इन्हों दा जीवन पूर्ण तौर ते बाणी दे अनुकूल है। इस वास्ते फिर भावना बनानी पैंदी है, सेवा करनी पैंदी है, दर्शन हो जांदे हन। जिवें राजे ने बेनती कीती सी कहिंदे भाई इउं आ जिवें कोई महात्मा आए पे हंसां दे दर्शन करने, हंस मान सरोवर ते रहिंदे कहिंदे पंछियां नूं दाणे पाया कर, दाने पाउंदा रहा। हुण पंछी खुशी नाल अडारियां मारदे आ, जस करदे, दूए पंछी भी आउंदे, हंसां तक भी आवाज़ पहुँची कि फलानी जगह कोई गुरमुख प्यारे है जिहड़े पंछियां दी भी सेवा बड़ी करदे आ, रोज़ उन्हां वास्ते मूठ बाजरी दाणा पाउंदे आ, हंस भी आ गए। इस तरह फिर हंसा ने मोती उगल के सुट जाने, कंगाली दूर कर दिती। ये दृष्टांत द्वारा दा दृष्टांत जिमें पंछियों की सेवा तो हंस भी उपमा सुन के आ गए तो उन्होंने माला माल कर गए। जदों तू संगत की शरदा भगती ना सेवा करेगा महात्मा रूपी परमहंस भी आ जाते हैं, वो भी फिर खुश हो के सेवा तो ज्ञान वराग रूपी रतन जड़े हैं
ਉਹ ਇਨਸਾਨ ਦੀ ਝੋਲੀ ਵਿੱਚ ਪਾ ਜਾਂਦੇ ਹਨ। ਇਸ ਵਾਸਤੇ ਜੇ ਕਹੀਏ ਵੀ ਮਹਾਂਪੁਰਖ ਨਹੀਂ ਭਾਵਨਾ ਬਣੇਗੀ ਤਾਂ ਮਹਾਰਾਜ ਭੇਜੇ ਦਿੰਦੇ ਆ। ਸੋ ਇਸ ਵਾਸਤੇ ਹਜ਼ੂਰ ਪਾਤਸ਼ਾਹ ਕਿਰਪਾ ਕਰਦੇ ਹਨ। ਭਗਤਾਂ ਦੇ ਮਨ ਵਿੱਚ ਸਦਾ ਹੀ ਆਨੰਦ ਪੈਦਾ ਹੋ ਗਿਆ ਹੈ। ਨਾਨਕ ਭਗਤਾਂ ਸਦਾ ਬਗਾਸ ਸੁਣਿਆ ਦੁੱਖ ਪਾਪ ਕਾ ਨਾਸ। ਉਹਨਾਂ ਦੇ ਮਨ ਤਾਂ ਸਦਾ ਹੀ ਆਨੰਦ ਹੈ, ਕਿਉਂਕਿ ਉਹ ਆਨੰਦ ਜਿਹੜਾ ਆਮ ਦੁਨੀਆ ਸਰੀਰਕ ਇੰਦਰੀਆਂ ਦੇ ਖਾਣ ਭੋਗਣ ਵਿੱਚ ਹੀ ਆਨੰਦ ਮੰਨਦੇ ਆ। ਜਿਹਵਾ ਇੰਦਰੀ ਇੱਕੋ ਢਾਲ, ਕੋਈ ਇੰਦਰੀਆ ਖਾਣ ਦਾ ਰਸ ਲੈ ਰਿਹਾ, ਕੋਈ ਭੋਗਣ ਦਾ ਲੈ ਰਿਹਾ। ਇਹ ਜਿੰਨਾ ਸੰਸਾਰ ਹੈ ਤਕਰੀਬਨ ਪਸ਼ੂ ਪੰਛੀ ਜਾਨਵਰ ਵੀ ਮਨੁੱਖ ਵੀ ਇੱਥੇ ਕੇ ਖਲੋਤੇ ਹੈ, ਔਰ ਸਰੀਰਕ ਇੰਦਰੀਆਂ ਦੇ ਆਨੰਦ ਵਾਸਤੇ ਕਿੰਨੀ ਕਿੰਨੀ ਮਿਹਨਤ ਵੀ ਕਰਦੇ ਆ। ਅੱਠ ਅੱਠ ਬਾਰਾਂ ਬਾਰਾਂ ਘੰਟੇ ਕਿੰਨਾ ਕੰਮ ਕਰਦੇ ਆ। ਪਰ ਜਿਹੜਾ ਆਤਮਾ ਦਾ ਆਨੰਦ ਹੈ, ਇੰਦਰੀ ਆਨੰਦ ਹੈ ਤਾਂ ਵੀ ਆਤਮਾ ਆਸਰੇ, ਮੁਰਦਾ ਕੀ ਆਨੰਦ ਲਏਗਾ, ਇੰਦਰੀਆਂ ਤਾਂ ਹੁੰਦੀਆਂ। ਪਰ ਜਿਹੜਾ ਸਿੱਧੀ ਅਟੈਚਮੈਂਟ ਆਤਮਾ ਨਾਲ ਹੋ ਜਾਏ ਫਿਰ ਕਿੰਨਾ ਆਨੰਦ ਹੋਏਗਾ। ਇਸ ਵਾਸਤੇ ਉਹ ਜਿਹੜੇ ਗੁਰਮੁਖ ਹੈਗੇ ਆ ਉਹਨਾਂ ਦੀ ਬਿਰਤੀ ਅਨਾਤਮਾਕਾਰ ਤੋਂ ਬੇਸ਼ਾਕਾਰ ਤੋਂ ਬ੍ਰਹਮਾਕਾਰ ਬਣ ਜਾਂਦੀ ਹੈ। ਇਸ ਕਰਕੇ ਭਗਤਾਂ ਦੇ ਮਨ ਵਿੱਚ ਸਦਾ ਹੀ ਆਨੰਦ ਹੈ। ਹਰ ਨਾਮ ਰਹੇ ਲਿਵ ਲਾਏ ਰਾਮ, ਉਹ ਜਿਹੜਾ ਰਮਿਆ ਹੋਇਆ ਰਾਮ, ਉਹਦੇ ਨਾਮ ਦੁਆਰਾ ਉਸ ਮਾਲਕ ਨਾਲ ਲਿਵ ਬਿਰਤੀ ਜੋੜ ਕੇ ਰਹਿੰਦੇ ਆ। ਲਿਵ ਲੱਗ ਜਾਂਦੀ ਹੈ, ਟੁੱਟਦੀ ਨਹੀਂ, ਅਤੇ ਆਮ ਸੰਸਾਰ ਦੀ ਲਿਵ ਹਮੇਸ਼ਾ ਟੁੱਟੀ ਹੋਈ ਹੈ, ਅਤੇ ਉਹਨਾਂ ਦੀ ਲਿਵ ਜਿਹੜੀ ਮਾਲਕ ਨਾਲ ਜੁੜੀ ਹੋਈ ਹੈ, ਫਿਰ ਉਹ ਜਬੂਰਾਂ ਨਾਲ ਵੀ ਮਾਸ ਨੋਚ ਰਹੇ ਹੈ, ਤੱਤੇ ਸਰੀਏ ਕਰ ਕਰ ਨਗਾ ਰਹੇ ਹੈ, ਖਲੜੀਆਂ ਲਾ ਰਹੇ ਹੈ, ਬੰਦ ਬੰਦ ਕੱਟ ਰਹੇ ਹੈ, ਚਰਖੜੀਆਂ ਦੇ ਤੂੰਬੇ ਤੂੰਬੇ ਕਰ ਰਹੇ ਹੈ, ਦੇਗਾਂ 'ਚ ਉਬਾਲ ਰਹੇ ਹੈ, ਨੀਹਾਂ 'ਚ ਚਿਣ ਕੇ ਸ਼ਹੀਦੀਆਂ ਕੀ ਕੁਝ ਕਰ ਰਹੇ ਹੈ। ਪਰ ਉਹ ਆਤਮਕ ਆਨੰਦ ਵਿੱਚ ਅਡੋਲ ਹੈ। ਇਸ ਵਾਸਤੇ ਉਹਨਾਂ ਦੀ ਲਿਵ ਜਿਹੜੀ ਹੈ ਉਸ ਮਾਲਕ ਨਾਲ ਲੱਗੀ ਹੋਈ ਹੈ, ਉਹ ਦੇਹ ਅਧਿਆਸ ਤੋਂ ਉੱਪਰ ਉੱਠ ਗਏ ਹਨ। ਗੁਰਮੁਖੇ ਮਨ ਨਿਰਮਲ ਹੋਆ, ਜਿਨ੍ਹਾਂ ਨੇ ਗੁਰੂ ਦੇ ਮੁਖ ਦਾ ਉਪਦੇਸ਼ ਸੁਣ ਕੇ ਉਸ ਉਪਦੇਸ਼ ਦੁਆਰਾ ਆਪਣਾ ਜੀਵਨ ਬਣਾ ਲਿਆ, ਉਹ ਗੁਰਮੁਖ ਬਣ ਗਏ। ਇਸ ਵਾਸਤੇ ਉਹ ਜਿਹੜੇ ਗੁਰਮੁਖ ਉਹਨਾਂ ਦੀ ਐਸੀ ਉੱਚੀ ਸੁੱਚੀ ਪਵਿੱਤਰ ਅਵਸਥਾ ਬਣ ਜਾਂਦੀ ਹੈ। ਨਿਰਮਲ ਹਰ ਗੁਣ ਗਾਏ ਰਾਮ, ਉਹ ਰਮੇ ਹੋਏ ਰਾਮ ਦੇ ਗੁਰਮੁਖ, ਗੁਰਮੁਖ ਬਣੇਗਾ ਹੀ ਤਾਂ ਜੇ ਸਿਮਰਨ ਕਰੇ, ਕਿਉਂਕਿ ਸਿਮਰਨ ਦੇ ਨਾਲ ਫਿਰ ਸਾਰੇ ਸ਼ੁਭ ਗੁਣ ਪੈਦਾ ਹੋਣੇ ਸ਼ੁਰੂ ਹੋ ਜਾਂਦੇ, ਔਗੁਣ ਦੂਰ ਹੋਣੇ ਸ਼ੁਰੂ ਹੋ ਜਾਂਦੇ। ਉਹ ਗੁਰਮੁਖ ਜਿਹੜੇ ਆ ਹਰ ਵੇਲੇ ਰਮੇ ਹੋਏ ਰਾਮ ਦੇ ਗੁਣਾਂ ਨੂੰ ਗਾਉਂਦੇ ਆ, ਇੱਥੇ ਵਾਰ ਵਾਰ ਰਿਪੀਟ ਕਰ ਰਹੇ ਆ, ਦੁਹਰਾ ਰਹੇ ਆ ਕਿ ਭਾਈ ਤੁਸੀਂ ਵੀ ਜੇ ਗੁਰਮੁਖਤਾਈ ਚਾਹੁੰਦੇ ਆ, ਮਨੁੱਖਤਾਈ ਦੇ ਚੱਕਰ 'ਚੋਂ ਨਿਕਲਣਾ ਚਾਹੁੰਦੇ, ਉਹਦੇ ਗੁਣਾਂ ਨੂੰ ਗਾਇਆ ਕਰੋ। ਨਿਰਮਲ ਗੁਣ ਗਾਏ ਨਾਮ ਮਨ ਵਸਾਏ, ਹਾਂ ਨਿਰਮਲ ਹੋਣ ਵਾਸਤੇ ਪਵਿੱਤਰ ਹੋਣ ਵਾਸਤੇ ਉਹਦੇ ਗੁਣ ਗਾਉਂਦੇ ਆ, ਕਿਉਂਕਿ ਨਾਮ ਬਹੁਤ ਪਵਿੱਤਰ ਆ ਨਾ, ਇਹ ਦੂਸਰੇ ਨੂੰ ਵੀ ਪਵਿੱਤਰ ਕਰ ਦਿੰਦਾ ਹੈ। ਸਾਬਣ ਨਾਲ ਕੱਪੜਾ ਧੋਣੇ ਆ, ਸਾਬਣ ਆਪ ਵੀ ਪਵਿੱਤਰ ਰਹਿੰਦਾ, ਕੱਪੜਾ ਦੀ ਮੈਲ ਵੀ ਕੱਢ ਦਿੰਦਾ ਹੈ ਪਾਣੀ ਦੇ ਸਹਿਯੋਗ ਨਾਲ। ਨਾਮ ਇਤਨਾ ਪਵਿੱਤਰ ਹੈ, ਇਹ ਸਾਧ ਸੰਗਤ ਜੀ ਆਪ ਪਵਿੱਤਰ ਰਹਿੰਦਾ ਹੈ, ਦੂਏ ਦੀ ਮੈਲ ਨੂੰ ਖਤਮ ਕਰ ਦਿੰਦਾ ਹੈ। ਜਦੋਂ ਗੁਰੂ ਦੇ ਉਪਦੇਸ਼ ਦੁਆਰਾ ਨਾਮ ਜਪੀਏ, ਫਿਰ ਇਹਦੇ ਵਿੱਚ ਉਪਦੇਸ਼ ਰੂਪੀ ਜਲ ਦਾ ਨਾਲ ਉਪਯੋਗ ਕਰੀਏ,
फिर महाराज सच्चे पातशाह कहिंदे ਉਹ ਸਦਾ ਵਾਸਤੇ ਨਿਰਮਲ ਪਵਿੱਤਰ ਹੋ ਜਾਂਦੇ ਕਿਉਂਕਿ ਨਿਰਮਲ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਆ। ਜੇ ਕੂੜੇ ਬੰਦਿਆਂ ਦੇ ਗੁਣ ਗਾਵਾਂਗੇ ਤਾਂ ਮਨ ਵਿੱਚ ਕੂੜੇ ਆਇਆ। ਹੁਣ ਇੱਕ ਬੰਦਾ ਗਲਤ ਕੰਮ ਕਰਦਾ, ਉਹਦੀ ਵਡਿਆਈ ਕਰਾਂਗੇ ਅਤੇ ਉਹਦੇ ਔਗਣ ਹੀ ਸਾਡੇ 'ਚ ਆਉਣਗੇ। ਜਿਵੇਂ ਕੋਈ ਬੱਚਾ ਸੀ, ਉਹ ਮਾਤਾ ਨੂੰ ਕਹਿਣ ਲੱਗਾ ਮੇਰੇ ਪਿਤਾ ਜੀ ਕੀ ਕੰਮ ਕਰਦੇ ਹੁੰਦੇ ਸੀ, ਉਹ ਦੱਸਦੀ ਨਹੀਂ ਸੀ। ਜਦੋਂ ਜਵਾਨ ਹੋਇਆ ਉਹਨੂੰ ਹੱਠ ਕੀਤਾ, ਮਾਤਾ ਜੀ ਦੱਸੋ, ਉਹ ਕਹਿੰਦੀ ਪਹਿਲਾਂ ਤਾਂ ਕਸਮ ਖਾ ਕਿ ਗਾਂ ਨਹੀਂ ਦੱਸਾਂਗਾ। ਕਹਿੰਦੇ ਦੱਸੋ, ਕਹਿੰਦੇ ਤੇਰਾ ਪਿਤਾ ਡਕੈਤੀ ਕਰਦਾ ਸੀ, ਚੋਰੀ ਕਰਦਾ ਸੀ। ਉਹ ਬੱਚਾ ਉਸ ਪਾਸੇ ਤੁਰ ਪਿਆ, ਅਖੀਰ ਉਹ ਚੋਰੀ ਕੀਤੀ ਰਾਜੇ ਦੇ। ਰਾਜੇ ਨੇ ਕਿਹਾ ਮੇਰੇ ਹੋ ਗਈ ਤਾਂ ਬਾਕੀਆਂ ਦਾ ਕੀ ਹਾਲ ਹੋਊ। ਪਕੜਿਆ ਗਿਆ, ਰਾਜੇ ਨੇ ਕਿਹਾ ਇਹਨੂੰ ਫਾਂਸੀ ਲਟਕਾ ਦਿਓ। ਹੁਣ ਜਿਹੜੇ ਫਾਂਸੀ ਲਟਕਾਉਣਾ ਸੀ, ਪੁੱਛਿਆ ਕਿ ਤੇਰੇ ਜੀਵਨ ਦੀਆਂ ਆਖਰੀ ਘੜੀਆਂ ਕਿਸੇ ਨੂੰ ਮਿਲਣਾ ਚਾਹੁੰਦਾ ਤਾਂ ਦੱਸ। ਉਹ ਕਹਿੰਦਾ ਮੈਂ ਆਪਣੀ ਮਾਤਾ ਜੀ ਨੂੰ ਮਿਲਣਾ ਚਾਹੁੰਦਾ। ਉਹਦੀ ਮਾਤਾ ਨੂੰ ਬੁਲਾ ਲਿਆ, ਜੇਲ੍ਹ ਬੁਲਾਇਆ, ਮਾਤਾ ਨੂੰ ਕਹਿਣ ਲੱਗਾ ਉਰੇ ਆ, ਤੇਰੇ ਕੰਨ ਵਿੱਚ ਕੋਈ ਗੱਲ ਦੱਸਣੀ ਹੈ। ਜਿਹੜੇ ਮਾਤਾ ਗਈ, ਹੁਣ ਮੂੰਹ 'ਚ ਕੰਨ ਪਾ ਕੇ ਉਹਦਾ ਕੰਨ ਵੱਢ ਸਿੱਟਿਆ। ਉਹ ਸਾਰੇ ਕਹਿੰਦੇ ਇਹ ਕੀ? ਕਹਿੰਦੇ ਇਹਦੀ ਕਿਰਪਾ ਨਾਲ ਅੱਜ ਮੈਂ ਫਾਂਸੀ ਲਟਕ ਰਿਹਾ। ਜਦੋਂ ਮੈਂ ਛੋਟੀ ਛੋਟੀ ਚੋਰੀ ਕਰਦਾ ਸੀ, ਦੱਸਦਾ ਸੀ ਅਤੇ ਮੈਨੂੰ ਸ਼ਾਬਾਸ਼ ਦਿੰਦੀ ਸੀ, ਉਦੋਂ ਮੈਨੂੰ ਰੋਕਿਆ ਨਹੀਂ, ਫਿਰ ਵੱਡੀ ਚੋਰੀ ਲਾ ਦਿੱਤਾ। ਅਤੇ ਜੇ ਮੈਨੂੰ ਨੇਕ ਸਿੱਖਿਆ ਦਿੰਦੀ, ਅੱਜ ਮੈਂ ਫਾਂਸੀ ਨਾ ਲਟਕਦਾ। ਇਸ ਤਰ੍ਹਾਂ ਘਰਾਂ 'ਚ ਵੀ ਕਈ ਵਾਰੀ ਨਿਆਣੇ ਗਲਤੀਆਂ ਕਰਦੇ ਆ, ਆਪਾਂ ਉਹਨਾਂ ਨੂੰ ਸ਼ਹਿ ਦਿੰਦੇ ਹਾਂ, ਉਹ ਫਿਰ ਵਿਗੜਦੇ ਵਿਗੜੇ ਵਿਗੜ ਜਾਂਦੇ ਆ। ਉਹ ਧੋਬੀ ਦਾ ਕੁੱਤਾ ਨਾ ਘਰਦਾ ਨਾ ਘਾਟਦਾ, ਨਾ ਤਾਂ ਜਿਨ੍ਹਾਂ ਨੇ ਜਣੇ ਉਹਨਾਂ ਦੇ ਬਣੇ ਅਤੇ ਨਾ ਸਮਾਜ ਦੇ ਦੇਸ਼ ਕੌਮ ਦੇ ਬਣੇ। ਇਸ ਵਾਸਤੇ ਜਿਹੜੇ ਗੁਰਮੁਖ ਪਿਆਰੇ ਆ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਿਆਂ ਨੂੰ ਕੈਸੀ ਸਿੱਖਿਆ ਦਿੱਤੀ, ਅੱਜ ਸਾਰਾ ਵਿਸ਼ਵ ਸਾਰਾ ਸੰਸਾਰ ਦੇਵਤੇ ਫਰਿਸ਼ਤੇ ਵੀ ਉਹਨਾਂ ਨੂੰ ਨਮਸਕਾਰਾਂ ਕਰਦੇ ਹਨ। ਫਤਿਹਗੜ੍ਹ ਸਾਹਿਬ ਸ਼ਹੀਦੀਆਂ ਦੇ ਗਏ ਹਨ, ਪਰ ਉਹਨਾਂ ਦੇ ਅਸਥਾਨਾਂ 'ਤੇ ਨਮਸਕਾਰ ਕਰਨ ਵਾਲੀ ਸੰਗਤ ਹਰ ਵੇਲੇ ਤਨ 'ਤੇ ਵੱਜੇ ਹੀ ਰਹਿੰਦੇ ਆ। ਦਿਨ ਰਾਤ ਸੰਗਤ ਚੱਲਦੀ ਹੈ, ਪਾਠ ਪੂਜਾ ਹੁੰਦੀ ਹੈ, ਕਿੰਨਾ ਪੁੰਨ ਕਰਮ ਹੁੰਦੇ ਹਨ। ਆ ਸਭਾ 'ਤੇ ਕਿੰਨੀ ਲੋਕਾਂ ਦੀ ਸ਼ਰਧਾ, ਕੋਈ ਪਿੰਡ ਹੋਊਗਾ ਜਿਹੜਾ ਲੰਗਰ ਨਹੀਂ ਲਾਉਂਦਾ, ਕਿਵੇਂ ਆ ਕੇ ਲੋਕ ਸੇਵਾ ਕਰਦੇ ਹਨ। ਇਸ ਵਾਸਤੇ ਜਿੱਥੇ ਗੁਰਮਤਿ ਆ ਗਈ, ਗੁਰੂ ਦੀ ਸਿੱਖਿਆ ਆ ਗਈ, ਮਾਤਾ ਜਿਹੜੀ ਹੈ ਉਹ ਡਾਕੂ ਬਣਾ ਦੇਵੇ, ਚੋਰ ਬਣਾ ਦੇਵੇ, ਨਸ਼ਈ ਵਿਸ਼ਈ ਬਣਾ ਦੇ, ਫਰੀਦ ਬਣਾ ਦੇਵੇ, ਧਰੂਮ ਪ੍ਰਹਲਾਦ ਬਣਾ ਦੇਵੇ, ਸਾਹਿਬਜ਼ਾਦਿਆਂ ਵਾਲਾ ਜੀਵਨ, ਕਿਉਂਕਿ ਜਿਹੜੀ ਬਚਪਨ ਵਿੱਚ ਸਿੱਖਿਆ ਨਾ, ਉਹ ਅਖੀਰ ਤੱਕ ਫਿਰ ਜਾਂਦੀ ਹੈ। ਜੇ ਨੀਂਦ ਦੇ ਵਿੱਚ ਕਮੀ ਰਹਿ ਜਾਏ ਨਾ, ਮਕਾਨ ਕਿੰਨਾ ਵੀ ਮਜ਼ਬੂਤ ਹੋਵੇ ਉਹ ਮਕਾਨ ਗਿਰ ਜਾਂਦਾ। ਅਤੇ ਬਚਪਨ ਵਿੱਚ ਬੱਚਿਆਂ ਦੇ ਧਰਮ ਕਰਮ ਸੇਵਾ ਸਿਮਰਨ ਪਾਉਣੀ, ਸਤਿਕਾਰ ਭਾਵਨਾ ਪੈਦਾ ਕਰਨੀ, ਇਹ ਨਾ ਹੁਣ ਅੱਜ ਕੱਲ੍ਹ ਘਰਾਂ 'ਚ ਹੀ ਹੈ, ਨਾ ਸਕੂਲਾਂ ਕਾਲਜਾਂ 'ਚ ਹੀ ਗੱਲ ਆ, ਇਹ ਸਿੱਖਿਆ ਹੀ ਖਤਮ ਹੋ ਗਈ। ਦੁਨਿਆਵੀ ਪੜ੍ਹਾਈ ਵਿੱਚ ਬੜੀ ਵਾਲੀਆਂ ਡਿਗਰੀਆਂ ਡਿਪਲੋਮੇ ਵੀ ਲੈ ਲੈਂਦੇ ਆ, ਪਰ ਜਿਹੜੀਆਂ ਇਹ ਚੀਜ਼ਾਂ ਕੋਈ ਬਿਰਲੇ ਪਰਿਵਾਰ ਜਿਨ੍ਹਾਂ ਨੂੰ ਕੋਈ ਗੁਰਸਿੱਖੀ ਕੋਈ ਮਹਾਂਪੁਰਖਾਂ ਦੀ ਸੰਗਤ ਹੈ ਨਹੀਂ, ਤਾਂ ਇਸ ਤਰ੍ਹਾਂ ਦਾ ਹੀ ਆ ਦੇਖਣ 'ਚ ਜੋ ਮਿਲ ਰਿਹਾ ਹੈ। ਸੋ ਇਸ ਵਾਸਤੇ ਮਹਾਰਾਜ ਕਹਿੰਦੇ ਉਹ ਜਿਹੜੇ ਗੁਰਮੁਖ
ਉਹਦੇ ਗੁਣ ਗਾ ਕੇ ਇੰਨੀ ਪਵਿੱਤਰ ਹੋ ਗਿਆ ਉਹਨਾਂ ਦਾ ਜੀਵਨ, ਐਸਾ ਸਚਿਆਰਾ ਬਣ ਜਾਂਦਾ ਹੈ। ਹਰ ਕੀ ਅੰਮ੍ਰਿਤ ਬਾਣੀ, ਕਿਉਂਕਿ ਹਰੀ ਦੀ ਬਾਣੀ ਅੰਮ੍ਰਿਤ ਰੂਪ ਹੈ। ਇਹ ਪੜ੍ਹਨਾ, ਸੁਣਨਾ, ਵਿਚਾਰਨਾ, ਧਾਰਨਾ, ਉਹਦਾ ਜੀਵਨ ਹੀ ਅੰਮ੍ਰਿਤ ਰੂਪ ਹੋ ਜਾਂਦਾ, ਅਤੇ ਕਈਆਂ ਦਾ ਜੀਵਨ ਜ਼ਹਿਰ ਰੂਪ ਹੋ ਜਾਂਦਾ। ਅਸੀਂ ਸੰਤਾਂ ਕੋਲ ਪੜ੍ਹਦੇ ਹੁੰਦੇ ਸੀ, ਉਸ ਪਿੰਡ ਵਿੱਚ ਇੱਕ ਐਸਾ ਸੀ, ਉਹ ਐਸਾ ਅਮਲੀ ਹੋ ਗਿਆ, ਕੋਈ ਅਮਲ ਉੱਤੇ ਅਸਰ ਹੀ ਨਹੀਂ ਸੀ ਕਰਦਾ ਹੁੰਦਾ, ਫਿਰ ਉਹ ਸੱਪ ਦਾ ਡੰਗ ਆਪਣੀ ਜੀਭ 'ਤੇ ਮਰਾਉਂਦਾ ਹੁੰਦਾ ਸੀ। ਸੱਪ ਦਾ ਡੰਗ, ਕਿਉਂ? ਸਾਰਾ ਜੀਵਨ ਹੀ ਜ਼ਹਿਰ ਰੂਪ ਹੋ ਗਿਆ, ਜ਼ਹਿਰ ਨਾ ਭਰ ਗਿਆ। ਅਤੇ ਕਈ ਜਿਹੜੇ ਗੁਰਮੁਖ ਆ, ਅੰਮ੍ਰਿਤ ਬਾਣੀ ਗਾਉਂਦੇ ਆ, ਉਹਨਾਂ ਦਾ ਜੀਵਨ ਅੰਮ੍ਰਿਤ ਰੂਪ ਹੋ ਜਾਂਦਾ ਹੈ। ਇਹ ਬਾਣੀ ਵਿੱਚੋਂ ਬਰਕਤ ਮਿਲਣੀ ਹੈ। ਅਤੇ ਜਦੋਂ ਬਾਣੀ ਤਿਆਗ ਦਿੱਤੀ, ਤਾਂ ਪਾਤਸ਼ਾਹ ਕਹਿੰਦੇ ਜੈ ਤਨ ਬਾਣੀ ਵਿਸਰ ਜਾਏ, ਜਿਉਂ ਪੱਕਾ ਰੋਗੀ ਬਿੱਲ ਲਾਏ, ਫਿਰ ਤਾਂ ਰੋਣਾ ਧੋਣਾ ਹੀ ਬੋਲਿਆ ਨਾ। ਇਸ ਤਰ੍ਹਾਂ ਦੀ ਕਿਰਿਆ ਹੁੰਦੀ ਹੈ। ਇਸ ਕਰਕੇ ਬਾਣੀ ਦਾ ਨਿਤਨੇਮ ਕਰਨਾ, ਅਭਿਆਸ ਕਰਨਾ, ਕਥਾ ਕੀਰਤਨ ਦੁਆਰਾ ਲਾਭ ਲੈਣਾ, ਇਸ ਨੂੰ ਵੱਡਾ ਹੋਰ ਕੋਈ ਪੁੰਨ ਕਰਮ ਨਹੀਂ ਹੈ। ਜਿਨ ਮਨ ਵਸਿਆ ਸੇਈ ਜਨ ਨਿਸਤਰੇ, ਜਿਨ੍ਹਾਂ ਦੇ ਮਨ 'ਚ ਸਤਿਗੁਰੂ ਦਾ ਉਪਦੇਸ਼ ਵਸ ਗਿਆ। ਪਹਿਲਾ ਜੀਵਨ ਭਾਵੇਂ ਉਹਨਾਂ ਦਾ ਕਿੰਨਾ ਦੁਰਾਚਾਰੀ ਸੀ, ਉਪਦੇਸ਼ ਵਸਣ ਤੋਂ ਬਾਅਦ ਉਹ ਬੜੇ ਪਵਿੱਤਰ ਹੋ ਗਏ। ਗਣਕਾ ਦਾ ਪ੍ਰਸੰਗ ਪੜ੍ਹ ਲਓ, ਪੂਤਨਾ ਦਾ ਪ੍ਰਸੰਗ ਪੜ੍ਹ ਲਓ, ਹਰ ਹਰ ਕਰਤ ਪੂਤਨਾ ਤਰੀ, ਬਾਲ ਘਾਤਨੀ ਕਪਟੈ ਭਰੀ। ਕੰਸ ਨੇ ਕਿਹਾ ਕਿ ਵਸੂਦੇਵ ਦਾ ਜਿਹੜਾ ਸੱਤਵਾਂ ਗਰਭ ਮੈਨੂੰ ਮਾਰੇਗਾ, ਅਤੇ ਉਹ ਤਾਂ ਦੇਵਕੀ ਅਤੇ ਵਸੂਦੇਵ ਨੇ ਆਨੰਦ ਦੇ ਨਾਲ ਬਟਵਾਰਾ ਕਰ ਲਿਆ, ਉਹਨਾਂ ਦੀ ਕੰਨਿਆ ਲੈ ਲਈ, ਉਹ ਕ੍ਰਿਸ਼ਨ ਨੂੰ ਲੈ ਗਏ। ਉਹ ਕੰਨਿਆ ਨੂੰ ਮਾਰਨ ਲੱਗਾ, ਮਰਨ ਵੇਲੇ ਉਹਨੂੰ ਆਵਾਜ਼ ਦਿੱਤੀ, ਤੈਨੂੰ ਮਾਰਨ ਵਾਲਾ ਗੋਕਲ ਵਿੱਚ ਆ। ਇਸ ਨੇ ਜੀ ਜਿੰਨੇ 6 ਮਹੀਨੇ ਬੱਚੇ ਜੰਮੇ ਸਾਰੇ ਮਰਾ ਦਿੱਤੇ ਕੰਸ ਨੇ, ਵੀ ਇਹਨਾਂ 'ਚ ਨਾ ਹੋਵੇ। ਅਖੀਰ ਇਹ ਹੋਇਆ ਵੀ ਹਾਲੇ ਉਹ ਮਰਿਆ ਨਹੀਂ, ਅਤੇ ਇੱਕ ਦੈਂਤ ਸੀ, ਉਹ ਜੋਤਿਸ਼ੀ ਵੀ ਸੀਗਾ, ਉਹਦੀ ਡਿਊਟੀ ਲਾਈ। ਉਹ ਬ੍ਰਾਹਮਣ ਦਾ ਰੂਪ ਧਾਰ ਕੇ ਟਿੱਕੇ ਛਿੱਕੇ ਲਾ ਕੇ ਚਲ ਗਿਆ ਗੋਕਲ ਵਿੱਚ, ਅਤੇ ਕ੍ਰਿਸ਼ਨ ਜੀ ਨੂੰ ਇਹ ਬੱਚੇ ਨੂੰ ਜਾਂ ਧਰਤੀ 'ਚ ਦੱਬ ਦੇਣਾ ਚਾਹੀਦਾ ਜਾਂ ਮਾਰ ਦੇਣਾ ਚਾਹੀਦਾ, ਇਹ ਤੁਹਾਡਾ ਸਾਰਾ ਕੁਝ ਇਹ ਤਬਾਹ ਕਰ ਦਊਗਾ। ਪਹਿਲਾਂ ਤੋਂ ਸ਼ੱਕੀ ਜਿਹੇ ਹੋਏ, ਕਹਿੰਦੇ ਸਾਡੀ ਕੁੱਲ ਦੇ ਗੁਰੂ ਗਰਗ ਜੀ ਆਏ ਸੀ, ਉਹ ਤਾਂ ਕਹਿ ਕੇ ਗਏ ਸੀ ਕਿ ਵਿਸ਼ਨੂੰ ਦਾ ਅਵਤਾਰ ਆ, ਇਹ ਕਪਟੀ ਬੰਦਾ ਤਾਂ ਨਹੀਂ। ਬਸ ਉਹ ਦੁਆਲੇ ਹੋ ਗਏ, ਅਤੇ ਖੈਰ ਉਹ ਸਾਖੀ ਲੰਮੀ ਹੈ, ਫਿਰ ਉਹ ਭੱਜ ਗਿਆ। ਅਤੇ ਕੰਸ ਨੂੰ ਕਿਹਾ ਵੀ ਤੈਨੂੰ ਮਾਰਨ ਵਾਲਾ ਉੱਥੇ ਆ ਗਿਆ, ਉਹ ਨਹੀਂ ਛੱਡੇਗਾ। ਫਿਰ ਉਸਨੇ ਪੂਤਨਾ ਨੂੰ ਭੇਜਿਆ, ਉਹ ਫਿਰ ਦੁੱਧਾਂ ਨੂੰ ਜ਼ਹਿਰ ਲਾ ਕੇ ਲੈ ਗਈ ਕਿ ਜਿਹਨੂੰ ਮੈਂ ਦੁੱਧ ਪਿਲਾਉਂਦੀ ਉਹ ਬੱਚਾ ਬੜਾ ਮੋਟਾ ਤਾਜ਼ਾ ਹੋ ਜਾਂਦਾ ਹੈ। ਅੱਜ ਕੱਲ੍ਹ ਤਾਂ ਮਾਫ਼ ਕਰਿਓ, ਹੁਣ ਬਹੁਤੀਆਂ ਮਾਵਾਂ ਬੱਚੇ ਨੂੰ ਦੁੱਧ ਨਹੀਂ ਪਿਲਾਉਂਦੀਆਂ, ਗੋਲੀਆਂ ਖਾ ਖਾ ਦੁੱਧ ਸੁਕਾ ਰਹੀਆਂ, ਸ਼ੀਸ਼ੀਆਂ 'ਤੇ ਲਾ ਦਿੱਤੇ ਆ, ਅਤੇ ਬੱਚੇ 'ਚ ਪਿਆਰ ਕਿੱਥੋਂ ਪੈਦਾ ਹੋਣਾ? ਫਿਰ ਹੁਣ ਸ਼ੀਸ਼ੀ ਨਾਲ ਹੀ ਪਿਆਰ ਕਰੂਗਾ ਨਾ, ਫਿਰ ਬੋਤਲਾਂ ਵਾਲੇ ਹੋਣਗੇ ਕਿੱਧਰ ਜਾਣਗੇ? ਫਿਰ ਕਹਿੰਦੇ ਸੇਵਾ ਨਹੀਂ ਕਰਦੇ। ਸੋ ਇਸ ਵਾਸਤੇ ਫਿਰ ਕੈਂਸਰ ਵੀ ਹੋ ਰਿਹਾ, ਜਦੋਂ ਗਲਤ ਦਵਾਈਆਂ ਖਾਈ ਜਾਣੀਆਂ, ਇਹ ਬਿਮਾਰੀਆਂ ਵੀ ਹੋ ਰਹੀਆਂ।
कुदरत दे नियम दा जदों उलंघन करांगे, बद परहेजी करांगे, ये बीमारी ने ते आना ही आना, न्यौंदा आप दे रहे बीमारियों नूं। ये हुण जिले गई उन्हें एहो जी दंदी जी वड्डी, इहनूं भी खत्म कीता, गल जी संघी जी कुट दित्ती। उत्थे फिर कहिंदे आ कि हर हर करत पूत ना तरी, बाल घात नहीं, जिहड़ी बालां दा घात करन वाली सी उहदा भी उन्हें भला कर दिता। ये नाम दी ऐसी बरकत है, घट घट सबद समाणी, घट घट हिरदिया हिरदिया विच जिन्हां दे बाणी समा गई, शब्द समा गया, वह तो फिर गुरमुख बन गए, बरकत वाले बन जाते हैं। तेरे गुण गावहै सहज समावहै, वो ता तेरे गुण गाउंदे गाउंदे सहज सुते सिद्धे तेरे विच समा जांदे, अभेद हो जांदे। हुण बर्फ दा डाला पानी च रख दिओ, सुते सिद्धे खुर के पानी दा रूप हो जांदा। पतासे पा दिओ पानी च रल जांदे ना। भाई जग्गा जी बड़ी सेवा करदे हुंदे सी दसम गुरु जी दे दरबार विच, कुछ ईरखा करया कर महाराज जानी जान। महाराज ने समत देन वास्ते कौतक किया, कड़ाहा पानी का भराया, कुछ पत्थर दियां रोड़ियां सुट दित्तियां, कुछ पतासे पवा दते। कहिंदे भी पतासे लियाओ कढ के, पतासे तो हुण पानी च खुर के पानी का रूप हो गया, कित्थों कढ़न, ते रोड़ियां कढ लैनियां। कहन लगे भाई मनमुखो तुहाडी तां पत्थर वाली बिरती है, भाई जगे दी बिरती पतासे वाली है। ये सेवा कर कर साडे विच अभेद हो गया, जिवें पतासे पानी च अभेद हो गया। इस वास्ते जिले सेवा होमे हंकार ना करिए, उस पत्थर बिरती वाला मन बदलदा नहीं ना। कोरड़ मोठ जनेहा सारी दाल रिज जांदी, जिहड़ा कोकड़ू वह नहीं गलदा। कई गुरुद्वारों भी बहुत जाते हैं पर बिरती कोकड़ू वाली है, सुभा नहीं बदलते। उत्थे आके कोई ना कोई नुकता चीनी, कोई ना कोई टुचरबाजी करी ही जानी है। सो इस वास्ते जड़े गुरमुख है वो अभेद अवस्था नूं प्राप्त कर लेंदे हन। सबदे मेल मिलाए, शब्द की कमाई करके शब्द के मालक ना जिले मेल हो गया, तो शब्द का मालक भी कोई हैगा। शब्द अपने आप थोड़ी पैदा हो गया, शब्द नूं भी पैदा करने वाला हैगा ना कोई। शब्द का मालक कौन है? निरंकार परमेश्वर। ये शब्द जिहड़ा उहदे विचों पैदा होया, जिहड़ा इहदी कमाई करदा ये शब्द के मालक ना मिला दिंदा। हुण आपां किसी का नाम लैके बाज मारांगे, वो नाम के पिछे कोई व्यक्ति हैगा कि नहीं हैगा, वो ही आऊगा। हुण इन्नी संगत बैठी है, जिहदा नाम लवांगे उठेगा, सारे थोड़ी उठणगे। इस तरह परमेश्वर का भी नाम हैगा। इस करके जदों दे शब्द का मूल मंत्र है, इहदे पिछे भी गुरु नानक साहब खड़े है, वाहिगुरू शब्द के मगर खड़े है, गुरु ग्रंथ साहब के मगर दस पातशाह किन्ने भगत खलोते है। क्योंकि शब्द जड़ा गुरु साहब को तो उन्हों का उपदेश सदा ही है। सानू तो उदों मिलिया जिस वेले वो सरगुण सरूप धार के आए है, उन्हों को अमृत भी सदा ही हैगा। ये भी उदों मिलिया जदों महाराज ने कृपा की। इस करके जिहड़ा शब्द है जदों इहदी कमाई करिए, शब्द का कोई मालक है, शब्द उहदे नाल मिला दिंदा है। नानक सफल जन्म तिन केरा, पातशाह जी कहिंदे उन्हां दा जन्म सफल हो जांदा है।
ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ ਹੈ। ਜੇ ਸਤਿਗੁਰ ਹਰ ਮਾਰਗ ਪਾਏ, ਜਿਹੜੇ ਸਤਿਗੁਰੂ ਨੇ ਸਾਨੂੰ ਸਹੀ ਮਾਰਗ ਪਾਇਆ। ਇਸ ਤਰ੍ਹਾਂ ਬੀਬੀ ਉਹਨਾਂ ਕਰਿਆ ਕਰੋ, ਉੱਥੇ ਬਹਿ ਜਾਓ, ਇੰਨੀ ਸੰਗਤ ਖੜੀ ਹੈ, ਹੁਣ ਕਥਾ ਹੋ ਰਹੀ ਹੈ। ਜੇ ਆਪਾਂ ਇਉਂ ਕਰਾਂਗੇ ਨਾ ਫਿਰ ਤਾਂ ਬਹੁਤ ਔਖਾ ਜਿਹਾ ਹੋ ਜਾਵੇਗਾ। ਇੱਕ ਵਾਰੀ ਆਸਟ੍ਰੇਲੀਆ ਗਏ, ਉਹ ਪਤਾ ਨਹੀਂ ਕਿਹਨੇ ਸਿਖਾਇਆ ਹੁਣ, ਉਹ ਜਿਹੜੇ ਹੁਣ ਲੰਮੇ ਪੈ ਕੇ ਡਡੌਤਾਂ ਕਰੀ ਜਾਣ, ਅਤੇ ਪਿੱਛੇ ਬੜੀ ਕਤਾਰ ਖੜ ਗਈ। ਮੈਂ ਕਿਹਾ ਤੁਸੀਂ ਤਾਂ ਡਡੌਤ ਕਰ ਲਈ, ਜਿਹੜੇ ਬਾਕੀ ਹੈ ਕਿੱਦਣ ਨੂੰ ਜਾਣਗੇ। ਇਉਂ ਨਾ ਕਰਿਆ ਕਰੋ, ਸੰਗ 'ਚ ਮੱਥਾ ਟੇਕੋ, ਕਥਾ ਕੀਰਤਨ ਸੁਣਨਾ ਅਤੇ ਬਹਿ ਜਾਓ। ਮਾਰੇ ਅੰਤਰਜਾਮੀ ਆ, ਜਦੋਂ ਤੁਸੀਂ ਘਰੋਂ ਤੁਰ ਪਏ ਨਾ, ਉਹਨਾਂ ਨੂੰ ਉਦੋਂ ਹੀ ਪਤਾ ਵੀ ਤੁਸੀਂ ਕਿਉਂ ਆਏ ਹੋ। ਉਹ ਜਾਣੀ ਜਾਣਿਆ, ਉੱਥੋਂ ਕੋਈ ਗੱਲ ਲੁਕਦੀ ਛਿਪਦੀ ਨਹੀਂ ਹੈਗੀ। ਫੋਨ ਬਾਹਰ ਕਰ ਲਈ, ਹੱਥ 'ਚ ਡੂਨਾ ਫੜਿਆ, ਕੰਨ ਨੂੰ ਫੋਨ ਲਾਇਆ ਹੋਇਆ। ਇਹ ਫੋਨ ਜ਼ਰੂਰੀ ਹੈ ਕਿ ਬਾਣੀ ਦੀ ਕਥਾ ਜ਼ਰੂਰੀ ਹੈ? ਪਤਾ ਨਹੀਂ ਸਾਨੂੰ ਸਮੱਤ ਕਦੋਂ ਮਿਲਣੀ ਹੈ। ਆਓ ਧਿਆਨ ਦਿਓ, ਬਾਹਰ ਮੈਨੇਜਰ ਸਾਹਿਬ ਨੇ ਲਿਖ ਕੇ ਵੀ ਲਾਇਆ ਹੋਇਆ ਕਿ ਆਪਾਂ ਨੂੰ ਮੈਨੇਜਰ ਸਾਹਿਬ ਦੇ ਲਿਖੇ ਦੀ ਕੀ ਪਰਵਾਹ ਆ। ਪ੍ਰਬੰਧਕਾਂ ਨੇ ਲਿਖ ਕੇ ਲਾਇਆ ਵੀ ਫੋਨ ਬੰਦ ਰੱਖਿਆ ਕਰੋ, ਪਰ ਆਪਾਂ ਨੂੰ ਕੋਈ ਪਰਵਾਹ ਨਹੀਂ। ਆਓ ਧਿਆਨ ਦਿਓ, ਬਾਣੀ ਕੀ ਕਹਿੰਦੀ ਹੈ? ਸੰਤ ਸੰਗਤ ਸਿਓ ਮੇਲ ਭਇਆ, ਉਹਨਾਂ ਦਾ ਸਤ ਸੰਗਤ ਨਾਲ ਮੇਲ ਹੋ ਗਿਆ। ਸੱਤ ਦੀ ਸੰਗਤ, ਝੂਠ ਦੀ ਕਸੰਗਤ ਤਾਂ ਬਹੁਤ ਹੈ ਨਾ, ਟੋਲਿਆਂ ਦੇ ਟੋਲੇ ਬੈਠੇ ਆ, ਲੱਜਣ ਦੀ ਲੋੜ ਹੀ ਨਹੀਂ। ਸੱਤ ਸੰਗਤ ਲੱਜਣੀ ਪੈਂਦੀ ਹੈ, ਢੂੰਡਣੀ ਪੈਂਦੀ ਹੈ। ਰੋਡ ਕਾਂਕਰ ਦਾ ਬਹੁਤ ਆ, ਹੀਰੇ ਲੱਜਣੇ ਪੈਂਦੇ ਆ। ਸੰਸਾਰ ਬਹੁਤ ਆ ਨਸ਼ਈਆਂ ਵਿਛਈਆਂ ਦਾ, ਬੰਦਗੀ ਵਾਲੇ ਮਹਾਤਮਾ ਢੂੰਡਣੇ ਪੈਂਦੇ ਆ, ਹਰ ਜਗ੍ਹਾ ਨਹੀਂ ਮਿਲਦੇ ਹੁੰਦੇ। ਫਿਰ ਪੜ੍ਹੋ ਜੀ, ਸੰਤ ਸੰਗਤ ਸਿਓ ਮੇਲ ਭਇਆ, ਉਹਨਾਂ ਗੁਰਮੁਖਾਂ ਦਾ ਜਿਹੜੀ ਸੱਚੀ ਸੰਗਤ ਸੀ ਨਾ, ਉਹਦੇ ਨਾਲ ਮਿਲਾਪ ਹੋ ਗਿਆ ਹੈ। ਹਰ ਹਰ ਨਾਮ ਸਮਾਏ ਰਾਮ, ਉਹ ਹਰੀ ਹਰ ਪਰਮੇਸ਼ਰ ਦਾ ਨਾਮ ਜਪ ਕੇ ਉਸ ਪਰਮਾਤਮਾ 'ਚ ਸਮਾ ਗਏ, ਉਹਦੇ ਵਿੱਚ ਹੀ ਅਭੇਦ ਹੋ ਜਾਂਦੇ ਹਨ। ਜਿਵੇਂ ਲੂਣ ਦੀ ਡਲੀ ਰੱਸੀ ਨਾ ਬੰਨ੍ਹ ਕੇ ਸਮੁੰਦਰ ਦਾ ਅੰਤ ਲੈਣਾ ਚਾਹੀਏ, ਉਹ ਤਾਂ ਖੁਰ ਕੇ ਉਹਦਾ ਰੂਪ ਹੋ ਗਈ, ਮੁੜ ਕੇ ਦੱਸੇ ਕੌਣ ਕਿੰਨਾ ਕੱਢੂੰਗਾ। ਉਹਦਾ ਭਜਨ ਕਰਦੇ ਕਰਦੇ ਉਹਦੇ ਵਿੱਚ ਇਹ ਅਭੇਦ ਹੋ ਜਾਂਦੇ ਹਨ, ਸਮਾ ਜਾਂਦੇ ਹਨ। ਗੁਰ ਕੈ ਸ਼ਬਦ ਸਦ ਜੀਵਨ ਮੁਕਤ ਭਏ, ਗੁਰੂ ਦੇ ਸ਼ਬਦ ਦੀ ਕਮਾਈ ਕਰਕੇ ਉਹ ਸਦਾ ਵਾਸਤੇ ਜੀਵਨ ਮੁਕਤ ਹੋ ਗਿਆ। ਮਹਾਂਪੁਰਸ਼ਾਂ ਨੂੰ ਕਹਿੰਦੇ, ਮਹਾਰਾਜ ਤੁਸੀਂ ਹੁਣ ਜੀਵਨ ਮੁਕਤ ਆ, ਵਧੇ ਮੋਕਸ਼ ਕਦੋਂ ਹੋਏਗੀ? ਕਹਿੰਦੇ, ਜਿੱਦਣ ਇਹ ਸਰੀਰ ਤਿਆਗਾਂਗੇ ਵਧੇ ਮੋਕਸ਼ ਹੋ ਜਾਏਗੀ, ਦੋ ਹਰਫਾਂ 'ਚ। ਕਿਉਂਕਿ ਜਿਹੜੇ ਮਹਾਂਪੁਰਖ ਹੁੰਦੇ ਆ, ਇਸ਼ਾਰੇ ਨੇ ਸਭ ਕੁਝ ਦੱਸ ਦਿੰਦੇ ਆ। ਇਸ ਵਾਸਤੇ ਕਹਿੰਦੇ, ਹੁਣ ਸਰੀਰ ਤਿਆਗ ਦੇਣਾ, ਦੇਹ ਅਧਿਆਸ ਖਤਮ ਹੋ ਗਿਆ, ਇੰਦਰੀਆਂ ਦੀ ਗੁਲਾਮੀ ਮਨ ਬੁੱਧੀ 'ਚੋਂ ਨਿਕਲ ਗਏ ਹਾਂ, ਸੁਤੰਤਰ ਹੋ ਗਏ ਹਾਂ। ਹੁਣ ਤਾਂ ਕਹਿੰਦੇ ਜੇ ਦੇਸ਼ ਆਜ਼ਾਦ ਹੋ ਗਿਆ, ਆ ਦੇਸ਼ ਆਜ਼ਾਦ ਹੈ, ਉਹ ਲੱਖਾਂ ਲੋਕ ਉੱਥੇ ਜਾ ਕੇ ਠੰਡ ਦੇ ਵਿੱਚ ਕਿਵੇਂ ਬੈਠੇ ਆ, ਬਸ ਉਹ ਸਟੇਜਾਂ ਦੇ ਉੱਤੇ ਪ੍ਰਚਾਰ ਹੁੰਦਾ ਇਸ ਤਰ੍ਹਾਂ ਦਾ। ਆਜ਼ਾਦ ਜਿਹੜਾ ਹੋ ਗਿਆ ਉਹ ਤਾਂ ਬੁਰਾਈ ਤੋਂ ਰਹਿਤ ਹੋ ਜਾਂਦਾ। ਇਹ ਆਜ਼ਾਦੀ ਤਾਂ ਬਰਬਾਦੀ ਦਾ ਕਾਰਨ ਬਣੀ ਹੋਈ ਹੈ, ਕਿੰਨੀਆਂ ਨੀਆਂ ਜਾਨਾਂ ਲੈ ਲਈਆਂ, ਕਿੰਨੇ ਉੱਥੇ ਬੈਠੇ ਹੈ। ਸੋ ਇਸ ਵਾਸਤੇ ਮਹਾਰਾਜ ਦੱਸਦੇ ਹਨ, ਹਰ ਕੈ ਨਾਮ ਲਿਵ ਲਾਏ ਰਾਮ, ਉਹ ਗੁਰਮੁਖ ਹਰੀ ਦੇ ਨਾਮ ਨਾਲ ਲਿਵ ਲਾ ਲੈਂਦੇ ਆ। ਪਹਿਲਾਂ ਤਾਂ ਕੁਝ ਸੰਤਾਂ ਨੇ ਬਲੀ ਦਿੱਤੀ, ਇੱਕ ਦਿਨ ਇੱਕ ਵਕੀਲ ਨੇ, ਉਹ ਕਹਿੰਦਾ ਹੁਣ ਖੂਨ ਦੇਣਾ ਪੈਣਾ,
हुण जिहड़े माँ प्यो उन्हां नूं पढ़ाया उह पता नहीं गरीब घर दा किन्नी मेहनत कीती उह वकील बनाउण लई उह नौजवान सुसाइड कर गया इसे लई नई चिट्ठी लिख के दे गया कहण तों भाव इह है पर इह जिहड़े चौधरी है इन्हां दे जू नहीं सरकदी ते जे अपना पुत होवे फिर तां अडाट पूरा पऊ ते जिहड़ा हो रिहा इह बगाने आ ना कहिंदे चिड़ियां मरना कामा हासा वाली गल बनी हुई है ऐसा कलयुग दा कोई प्रभाव बनिया होया महाराज कृपा करे। हाँ जी हर नाम चित लाए ओ गुरमुख मिलाए ओ गुरमुख नाम ना चित लाउंदे आ जदों पूरे गुरु का मिलाप हो जाए ना पूरे गुरु की संगत फिर व्यर्थ नहीं ना जाती वह फिर निरंकार ना मिला देंगे जे हुण किसी नदी ने समुद्र ना मिलना ना उन्हूं किसी दरिया रलना पैना जड़े दरिया का लिंक समुद्र ना जुड़िया होया ते जे घग्गर दरिया ना होया तो हरियाणे च जाके उत्थे टिब्बियां च मुक मक जाता सुक जाता उत्थे फिर तो किसी गंगा अर्गे ब्रह्मपुत्र अर्गे दरिया ना नदी मिलेगी ना वो समुद्र च मिला दो जे तू रब नू मिलना किसी रब दे मिले हुए ना मिल फिर तो मिल जाएगा तो जेडे टुटे हुए आ उन्होंने मिल के तू कितों मिल जाएगा। महाराज कहिंदे फिर उन्हां प्यारियां दा मेल मिला के अपने ना मिला लंदा है मनुआ रत्ता हर नाले उन्हां दा मनुआ जड़ा मानिया ना वो तो हरी दे नाल रंगिया होया आपे अपने मन ना झात मार लो असी अपने मन नूं केड़े केड़े रंगां च रंगिया होया आपो अपने मन दा हरेक नूं ज़्यादा ग्यान हुंदा सो इस वास्ते उस संतां नूं कहन लगे महाराज चेला मैनू अंतर जामता दे दिओ वो कहिंदे छड्ड इत्थों की लैणा तैं हटिया ही ना जेले अंतर जामता दित्ती वो अंतर जामता दा फिर एक्सरा ला के देखे ये की करदा ये की करदा वो लोकां दे औगण देख के बड़ी खिज चढ़े कहिंदे मैं तैनू तां ही कहा सी ना तू अंतर जामता रहण दे पहला अपनी बिरती शुद्ध कर ला सारयां च ब्रह्म दृष्टि बना ला फिर तां अंतरजामता ठीक रहूगी नहीं तां तूं लोकां दे औगण देख देख के ना अपने आप नूं औगणा ने भर लएगा ये भी कई बार पुठी पैंदी हुंदी है आत्मा ज्ञान तों बिना ये अंतरजामता दी सीधी जिहड़ी उह भी कलेश दा कारण बन जांदी है। सुख दाता पाया उन्हां ने सुखां दा दाता पा लिया असीं उन्हां दातियां मगर घूमदे हाँ जिहड़े दुखां दे दाते है अज ने लीडर लूडर चौधरी जिहा बणियो आ अपने आप समझ असीं देश आह कीता जी उह कीता जी ये दुखां दे दाते है कि सुखां दे है सारे संसार नूं किवें सूली टंगिया होया है पर असीं कहिंदे सुखां दा दाता गुरु पा लिया जिथों आके सारे सुख मिलदे हन मोह चुकाया गुरु महाराज ने कृपा करके जिहड़ा संसारी मोह चुका के अपने चरणों का सच्चा प्यार बख्श दिता है। अनदिन नाम सुनादे ओ गुरमुख दिन रात नाम नूं चेते करदे आ कदी भुलाउंदे ही नहीं उन्हां दे जीवन का आधार बन जाता एक खुराक ही बन जाती है। गुर शब्दे राता सहजे माता गुरु दे शब्द विच रंगे हुए सहज विचार द्वारा सुते सिद्ध उदी मस्ती विच मस्त हो जांदे हन नाम मन वसाए उनी परमेश्वर दे नाम नूं मन च वसा लिया बाबे मस्ताना ही रहे कई वारी सारी सारी रात दिन हसी जाना आम बंदा इन्ना खुश भी नहीं हो सकता क्योंकि उहदे प्यार दे खेड़े विच किते चुप हो जांदे आ रंग हसै रंग रोवै चुप भी कर जाए परवाह नहीं किसै केरी बाज सच्चा
ਨਾਏ ਐਸੀ ਅਵਸਥਾ ਹੁੰਦੀ ਹੈ। ਨਾਨਕ ਤਿੰਨ ਘਰ ਸਦ ਹੀ ਸੋਹੇਲਾ, ਉਹਨਾਂ ਦੇ ਘਰ ਦੇ ਵਿੱਚ ਸਦਾ ਹੀ ਸੋਹਲਾ, ਗ੍ਰਹਿਸਤੀਆਂ ਦੇ ਤਾਂ ਕੁੜਮਾਈ ਹੋਈ, ਨਿਆਣਾ ਜੰਮ ਪਿਆ, ਵਿਆਹ ਹੋ ਗਿਆ, ਉਦੋਂ ਮਾੜਾ ਮੋਟਾ ਹੁੰਦਾ ਨਾ ਨੱਚਣ ਟੱਪਣ ਦੀ ਖੁਸ਼ੀ। ਜਿਹੜੇ ਮਹਾਤਮਾ ਨਿੱਤ ਦਿਵਾਲੀ ਸਾਧਕੀ ਅਠੇ ਪੈਰ ਬਸੰਤ, ਸਦਾ ਹੀ ਉਹਨਾਂ ਦੇ ਘਰ ਵਿੱਚ ਸੋਹਲਾ, ਖੁਸ਼ੀ ਦੇ ਗੀਤ ਗਾਏ ਜਾਂਦੇ ਹਨ। ਜੇ ਸਤਿਗੁਰ ਸੇਵ ਸਮਾਏ, ਉਹ ਸਤਿਗੁਰੂ ਦੀ ਸੇਵਾ ਕਰ ਕਰਕੇ ਇੰਨਾ ਮਨ ਪਵਿੱਤਰ ਕਰ ਲਿਆ, ਉਹਦੇ ਵਿੱਚ ਇਹ ਸਮਾ ਜਾਂਦੇ ਆ, ਭੇਦ ਹੋ ਜਾਂਦੇ ਹਨ। ਬਿਨ ਸਤਿਗੁਰ ਜਗ ਭਰਮ ਭੁਲਾਇਆ। ਦੂਸਰੇ ਪਾਸੇ ਜਿਹੜਾ ਮਨਮੁਖਾਂ ਦਾ ਸੰਸਾਰ ਆ, ਕੰਪੈਰੀਜ਼ਨ ਕਰ ਰਹੇ ਨਾ ਗੁਰਮੁਖ ਔਰ ਮਨਮੁਖ ਦਾ, ਉਹ ਸਾਰਾ ਸੰਸਾਰ ਭਰਮਾਂ ਵਿੱਚ ਭੁਲਾਇਆ ਹੋਇਆ, ਐਸਾ ਮਾਇਆ ਨੇ ਛਲ ਪਾਇਆ ਹੋਇਆ ਹੈ। ਹਰ ਕਾ ਮਹਿਲ ਨਾ ਪਾਇਆ ਰਾਮ, ਪਰਮੇ ਹੋਏ ਰਾਮ ਹਰੀ ਦਾ ਜਿਹੜਾ ਮਹਿਲ ਸਰੂਪ ਸੀ ਨਾ, ਉਹਨੂੰ ਤਾਂ ਪਾਇਆ ਹੀ ਨਹੀਂ। ਭਾਵੇਂ ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਚਰਨ ਪਾਏ ਆ, ਬੇਅੰਤ ਦੁਨੀਆ ਹੋਣੀ ਹੈ ਸ਼ਹਿਰ 'ਚ, ਮੇਰਾ ਖਿਆਲ ਉਹ ਕਈ ਇਹੋ ਜਿਹਾ ਵੀ ਲੱਜ ਪੈਣਗੇ ਜਿਹੜੇ ਇੱਕ ਵਾਰੀ ਵੀ ਨਹੀਂ ਬੇਰ ਸਾਹਿਬ ਆਏ ਹੋਣੇ। ਗੱਜ ਕੇ ਬੋਲੋ, ਦੇਖ ਲਿਓ ਢੂੰਡ ਕਰਕੇ, ਕੋਈ ਨਾ ਕੋਈ ਜ਼ਰੂਰ ਮਿਲ ਜਾਣਾ, ਜਾਂ ਤਾਂ ਇਹ ਵੱਟ ਪਈ ਉਹ ਹੋਣੀ। ਨਹੀਂ, ਇਹ ਗੁਰਦੁਆਰਾ ਸਿੱਖਾਂ ਦਾ, ਆਪਣਾ ਤਾਂ ਹੈ ਨਹੀਂ। ਕਈ ਇੱਥੇ ਖੜ੍ਹੇ ਹੁੰਦੇ ਆ, ਕਈ ਵੈਸੇ ਹੀ ਮਨ 'ਚ ਦੁਵੈਸ਼ ਨਾਸਤਕ ਹੁੰਦੇ ਆ, ਉੱਥੇ ਕੀ ਰੱਖਿਆ ਹੋਇਆ। ਇਹੋ ਜਿਹਾ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਚੱਲ ਜਾਇਓ, ਉੱਥੋਂ ਤੁਹਾਨੂੰ ਇਹੋ ਜਿਹੇ ਬਥੇਰੇ ਲੱਜ ਪਣਗੇ। ਪਰ ਗੁਰੂ ਕਿਰਪਾ ਕਰੇ, ਇਹ ਪ੍ਰਤੱਖ ਗੁਰੂ ਦੇ ਮਹਿਲ ਵਿੱਚ ਆਉਣਾ, ਇਹ ਵੀ ਉਹਦੀ ਮਿਹਰ ਨਾਲ ਆ। ਜਿਹੜਾ ਸਰੂਪ ਰੂਪੀ ਮਹਿਲ ਆ, ਇਹਦੇ 'ਚ ਵੀ ਗੁਰੂ ਦੀ ਕਿਰਪਾ ਨੇ ਪ੍ਰਵੇਸ਼ ਹੁੰਦਾ ਹੈ। ਗੁਰਮੁਖੇ ਇੱਕ ਮੇਲ ਮਿਲਾਇਆ, ਗੁਰਮੁਖਾਂ ਨੂੰ ਇੱਕ ਦਾ ਮੇਲ ਮਿਲਾ ਦਿੱਤਾ। ਅਸੀਂ ਦਿਹਾੜੀ 'ਚ ਕਿੰਨਿਆਂ ਨੂੰ ਮਿਲਦੇ ਹਾਂ, ਕੋਈ ਕੁਝ ਬੋਲਦਾ, ਕੋਈ ਕੁਝ ਕਹਿੰਦਾ, ਭਰਮ ਚੱਕਰ ਚੱਕਰ ਵਿਊ 'ਚ ਬੰਦਾ ਫਸਿਆ ਹੋਇਆ। ਇੱਕ ਦਾ ਮੇਲ ਮਿਲਾ ਦਿੱਤਾ ਔਰ ਹੁਣ ਦਵੈਤਵਾਦ ਖਤਮ ਹੋ ਗਿਆ, ਮਨ 'ਚ ਸ਼ਾਂਤੀ ਆ ਗਈ ਹੈ। ਦੁੱਖ ਗਵਾਇਆ ਰਾਮ, ਪਰਮੇਸ਼ਰ ਨੇ ਉਹਨਾਂ ਦੇ ਸਾਰੇ ਦੁੱਖ ਗਵਾ ਦਿੱਤੇ, ਕਿਉਂਕਿ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ। ਜਦੋਂ ਸਾਰਿਆਂ 'ਚ ਇੱਕ ਦੇਖ ਲਿਆ, ਫਿਰ ਤਾਂ ਕਲੇਸ਼ ਨਹੀਂ, ਅਤੇ ਜਦੋਂ ਦੂਜਾ ਦੇਖਾਂਗੇ ਫਿਰ ਤਾਂ ਕਲੇਸ਼ ਹੋਊਗਾ ਇਹਨਾਂ। ਦੂਸਰਾਪਨ ਜਾਂਦਾ ਨਹੀਂ ਹੈ। ਜੇ ਕਹੀਏ ਵੀ ਰਾਜਨੀਤਿਕ ਜਾਂ ਬਿਹਾਰੀ ਸਮਾਜਿਕ ਬੰਦੇ, ਧਾਰਮਿਕ ਬੰਦੇ ਵੀ ਇੱਥੇ ਖੜ੍ਹੇ ਆ, ਉਹ ਮਲੇਸ਼ ਕਹੀ ਜਾਂਦੇ ਆ, ਉਹ ਕਾਫਰ ਕਹੀ ਜਾਂਦੇ ਆ, ਅਤੇ ਇਹਦੇ ਉੱਤੇ ਕਿੰਨੇ ਜੰਗ ਯੁੱਧ ਹੋਏ ਆ, ਇੱਕ ਦੂਜੇ ਦੇ ਧਰਮ ਸਥਾਨ ਢਾ ਦਿੱਤੇ, ਕਿਵੇਂ ਜੀਵਨ ਬਰਬਾਦ ਕਰ ਦਿੱਤੇ ਕਾਫਰਾਂ ਦਾ। ਸਭ ਲੁੱਟ ਲਓ, ਸਾਨੂੰ ਸਵਾਬ ਹੈ, ਪੁੰਨ ਹੈ, ਇਸ ਤਰ੍ਹਾਂ ਦਾ ਗਲਤ ਪ੍ਰਚਾਰ ਕਰ ਕਰਕੇ ਧਰਮ ਦੇ ਨਾਂ ਦੇ ਉੱਤੇ ਕਿਹੜੀਆਂ ਲੜਾਈਆਂ, ਦੰਗੇ, ਫਸਾਦ, ਝਗੜੇ, ਵਾਦ ਵਿਵਾਦ, ਆ ਸੰਸਾਰ 'ਤੇ ਥੋੜ੍ਹਾ ਕੁਛ ਪਿੱਛੇ ਹੋਇਆ ਹੋ ਰਿਹਾ ਹੈ। ਇਸ ਵਾਸਤੇ ਮਹਾਰਾਜ ਦੱਸਦੇ ਵੀ ਉਹ ਤਾਂ ਫਿਰ ਏਕੇ ਨਾਲ ਜੁੜ ਜਾਂਦੇ ਆ, ਲੇਕ ਨਾਲ ਜੁੜ ਗਿਆ, ਦਵੈਸ਼ ਖਤਮ ਹੋ ਗਈ, ਈਰਖਾ ਉਰਖਾ ਜਿਹੜਾ ਇਹ ਸਾਰੇ ਜਿੰਨੇ ਸੀ ਵਿਕਾਰ, ਇਹ ਤਾਂ ਸਾਰੇ ਫਿਰ ਪੂਛਾਂ ਚੱਕ ਕੇ ਦੌੜ ਜਾਂਦੇ, ਉੱਥੇ ਰਹਿੰਦੇ ਹੀ ਨਹੀਂ। ਉੱਥੇ ਦਾ ਮਨ ਫਿਰ ਐਨ ਇਕੱਤਵ ਭਾਵ, ਅਦਵੈਤ ਭਾਵ, ਦਵੈਸ਼ ਤੋਂ ਰਹਿਤ ਬਿਰਤੀ ਉਹਨਾਂ ਦੀ ਬਣ ਜਾਂਦੀ ਹੈ। ਤਿਨਕੇ ਦੁੱਖ ਗਵਾਇਆ ਜਾਂ ਹਰ ਮਨ ਪਾਇਆ, ਉਹਨਾਂ ਦੇ ਸਾਰੇ ਮਹਾਰਾਜ ਨੇ ਦੁੱਖ ਗਵਾ ਦਿੱਤੇ। ਕਦੋਂ? ਜਦੋਂ ਹਰੀ ਦਾ ਨਾਮ ਮਨ ਨੂੰ ਭਾ ਗਿਆ। ਅਤੇ ਆਪਾਂ ਤਾਂ ਇੱਥੇ ਖੜ੍ਹੇ ਹਾਂ, ਜੇ ਦਰਬਾਰ ਸਾਹਿਬ ਚਲੇ ਗਿਆ ਨਾ, ਜਿੱਥੇ ਜਾ ਕੇ ਇੱਕ ਬਹਿੰਦਾ ਦੂਆ ਕਿਤੇ ਬਹਿ ਗਿਆ, ਉਹਨਾਂ ਲੜਨਗੇ ਤੂੰ ਮੇਰੀ ਜਗ੍ਹਾ ਬਹਿ ਗਿਆ, ਫਿਰ ਦਰਬਾਰ ਸਾਹਿਬ ਦੀ ਜਗ੍ਹਾ ਕਿਹੜੀ ਹੋਈ? ਫਿਰ ਹਰਿਮੰਦਰ ਸਾਹਿਬ ਦੀ, ਗੁਰੂ ਅਰਜਨ ਸਾਹਿਬ ਦੀ ਕੋਈ ਜਗ੍ਹਾ ਨਾ ਹੋਈ, ਗੁਰੂ ਰਾਮਦਾਸ ਸਾਹਿਬ ਦੀ ਕੋਈ ਜਗ੍ਹਾ ਨਹੀਂ, ਜਗ੍ਹਾ ਤੇਰੀ ਬਣ ਗਈ, ਦੇਖ ਲਿਓ ਜਾ ਕੇ ਹੈ। ਇਸ ਵਾਸਤੇ ਆ ਤੁਸੀਂ ਸੰਸਥਾਵਾਂ ਬਣਾਈਆਂ ਹੋਈਆਂ, ਸਾਡੀ ਸੁਖਮਣੀ ਸੁਸਾਇਟੀ ਤੋਂ ਪਾਠ ਕਰਾਇਓ ਜੀ, ਸਾਡੀ ਪ੍ਰਭਾਤ ਫੇਰੀ 'ਚ ਆਇਓ, ਇੱਥੇ ਵੀ ਦਵੈਸ਼ ਹੈ,
ਜਿੱਥੇ ਵੀ ਈਰਖਾ ਕਈ ਵਾਰੀ ਚਿਮਟੋ ਚਿਮਟੀ ਹੁੰਦੇ ਦੇਖੇ ਅਸੀਂ ਜੀ ਪ੍ਰਭਾਤ ਫੇਰੀ ਕੀਰਤਨ ਕਰਦੇ ਹਾਂ ਕੀਰਤਨ ਕਰਕੇ ਤਾਂ ਦਵੈਸ਼ ਕੱਢਣੀ ਚਾਹੀਦੀ ਸੀ ਜਿੱਥੇ ਵੀ ਪਾਰਟੀਆਂ ਬਣਾਈ ਫਿਰਦੇ ਆਪੋ ਆਪਣੀ ਜਥੇਬੰਦੀਆਂ ਦੀਆਂ ਪਾਰਟੀਆਂ ਬਣਾਈਆਂ ਹੋਈਆਂ ਪਰ ਇਹ ਚੀਜ਼ਾਂ ਤਾਂ ਛੱਡਣੀਆਂ ਇਹ ਮਨਮੁੱਖਪੁਣਾ ਉੱਥੇ ਵੀ ਤਾਂਡਵ ਨਾਚ ਕਰ ਰਿਹਾ ਹੈ ਪਰ ਜਿਹੜੇ ਗੁਰਮੁਖ ਆ ਉਹਨਾਂ ਦੀ ਅਵਸਥਾ ਤਾਂ ਵੱਖਰੀ ਹੀ ਹੈ ਸਦਾ ਗਾਵਹਿ ਰੰਗ ਰਾਤੇ ਉਹ ਤਾਂ ਉਹਦੇ ਰੰਗ ਵਿੱਚ ਰੱਤੇ ਹੋਏ ਸਦਾ ਗੁਰੂ ਦਾ ਜਸ ਗਾਉਂਦੇ ਕੋਈ ਰਾਗੀ ਚੰਗਾ ਹੋਵੇ ਗਿਆਨੀ ਚੰਗਾ ਹੋਵੇ ਕਈ ਰਾਗੀਆਂ ਗਿਆਨੀਆਂ ਨੇ ਇੱਕ ਦੂਜੇ ਨੂੰ ਪਾਰੇ ਦੇ ਦਿੱਤੇ ਇਹ ਸਾਤੋਂ ਗਾਂਹ ਕਿਉਂ ਜਾ ਰਿਹਾ ਇਹਦਾ ਲੋਕ ਈਰਖਾ ਦੇਖ ਲਓ ਕਿੱਥੇ ਆ ਅਗਲੇ ਦਾ ਜੀਵਨ ਬਰਬਾਦ ਕਰ ਦੇਣਾ ਉਹਦਾ ਗਲਾ ਖਰਾਬ ਹੋ ਜਾਏ ਇਸ ਵਾਸਤੇ ਇਹ ਤਾਂ ਸਿਮਰਨ ਤੋਂ ਬਿਨਾਂ ਚੀਜ਼ਾਂ ਨਿਕਲਦੀਆਂ ਨਹੀਂ ਨਾ ਕਮਾਈ ਤੋਂ ਬਿਨਾਂ ਹੁਕਮ ਦੀ ਪੜ੍ਹਾਈ ਤੋਂ ਬਿਨਾਂ ਗੁਰੂ ਮਹਾਰਾਜ ਕਿਰਪਾ ਕਰਦੇ ਹਨ ਹਰ ਕੇ ਭਗਤ ਸਦਾ ਜਨ ਨਿਰਮਲ ਜਿਹੜੇ ਹਰੀ ਦੇ ਭਗਤ ਐਸੇ ਜਾਣਿਆ ਉਹ ਤਾਂ ਸਦਾ ਨਿਰਮਲ ਆ ਪਵਿੱਤਰ ਆ ਪਰ ਉਹਨਾਂ ਨੂੰ ਵੀ ਲੋਕਾਂ ਨੇ ਸੂਲੀ ਟੰਗਣ ਦੀ ਕਸਰ ਥੋੜ੍ਹੀ ਛੱਡੀ ਰਵਿਦਾਸ ਸਾਹਿਬ ਲਾ ਲਓ ਕਬੀਰ ਸਾਹਿਬ ਲਾ ਲਓ ਨਾਮਦੇਵ ਲਾ ਲਓ ਦੂਸਰੇ ਭਗਤਾਂ ਦਾ ਲਾ ਲਓ ਹੁਣ ਰਵਿਦਾਸ ਜਿਹੜਾ ਸੀ ਠਾਕਰਾਂ ਦੀ ਪੂਜਾ ਕਰਦਾ ਸੀ ਇਹ ਵੀ ਬਹੁਤ ਅਖਿਆਈ ਸੀ ਕਹਿੰਦੇ ਤਾਂ ਸਾਨੂੰ ਬ੍ਰਾਹਮਣ ਅਧਿਕਾਰ ਆ ਸ਼ੂਦਰ ਆ ਉਹ ਬਾਦਸ਼ਾਹ ਕਹਿਣ ਲੱਗਾ ਇਹਦੇ ਬਾਰੇ ਨਿਰਣਾ ਮੈਂ ਤਾਂ ਦੇ ਨਹੀਂ ਸਕਦਾ ਇਹ ਧਾਰਮਿਕ ਮਸਲਾ ਆ ਉਹ ਕਹਿੰਦਾ ਇਉਂ ਕਰੋ ਗੰਗਾ ਦੇ ਕਿਨਾਰੇ ਆਪੋ ਆਪਣੇ ਠਾਕਰ ਰੱਖ ਦਿਓ ਹੁਣ ਮੁਸਲਮਾਨ ਬਾਦਸ਼ਾਹ ਸੀ ਉਹ ਤਾਂ ਹੱਸਦਾ ਸੀ ਇਹ ਪੱਥਰ ਪੂਜਕ ਹੈਗੇ ਆ ਕਹਿੰਦੇ ਆਪਣੇ ਠਾਕਰ ਰੱਖ ਦਿਓ ਅਤੇ ਮੈਂ ਬਹਿਨਾ ਗੰਗਾ ਦੇ ਕਿਨਾਰੇ ਇੱਥੇ ਮੰਤਰੀ ਮੰਡਲ ਲੈ ਕੇ ਜਿਹਦੇ ਠਾਕਰ ਗੰਗਾ ਤੋਂ ਉਰਲੇ ਪਾਸੇ ਆ ਜਾਣ ਉਹਨੂੰ ਅਧਿਕਾਰ ਹੋਊ ਉਹ ਤਾਂ ਫੇਕ ਤੀਰ ਨਾਲ ਦੋ ਨਿਸ਼ਾਨੇ ਫੁੰਡਦਾ ਸੀ ਨਾ ਵੀ ਠਾਕਰ ਆਉਣੇ ਨਹੀਂ ਇਹਨਾਂ ਨੂੰ ਕਹੋਗੇ ਤੁਸੀਂ ਇਹਨੂੰ ਮੰਨਣ ਡਏ ਆ ਮੁਸਲਮਾਨ ਬਣ ਜਾਓ ਉਹ ਤਾਂ ਇੱਧਰ ਸੀ ਨਾ ਅੱਛਾ ਹੁਣ ਆ ਗਿਆ ਰਵਿਦਾਸ ਬੈਠਾ ਉਹ ਹੁਣ ਗਰੀਬ ਸੀ ਫਟੇ ਜਾ ਉਹਦੇ ਉੱਤੇ ਠਾਕਰ ਰਾਸਤੇ ਇਹਨੀ ਚੰਦਨ ਦੀ ਚੌਂਕੀ ਬੜਾ ਲਲੜ ਪਲੜ ਕੀਤਾ ਧੂਫਾਂ ਦਿਖਾਈਆਂ ਜੋਤਾਂ ਜਗਾਈਆਂ ਟਲ ਖੜਕਾਏ ਸੰਖ ਵਜਾਏ ਉਰਲੇ ਪੈਸੇ ਹਵਨ ਕੁੰਡ ਬਣਾ ਕੇ ਲਾਪੇ ਵੇਦਾਂ ਦੇ ਮੰਤਰ ਪੜ੍ਹਨ ਵੀ ਆਓ ਠਾਕਰੋ ਹੁਣ ਠਾਕਰ ਜਿਹੜਾ ਅਸਲੀ ਆ ਉਹ ਤਾਂ ਜਾਣਦਾ ਹੀ ਹੈ ਵੀ ਕਪਟ ਕਿੱਥੇ ਹੈ ਕਿ ਸ਼ੁੱਧ ਕਿੱਥੇ ਆ ਉਹ ਜਿਹੜਾ ਫੱਟੇ ਦੇ ਰੱਖਿਆ ਸੀ ਰਵਿਦਾਸ ਨੇ ਉਹਨੇ ਫਿਰ ਉੱਥੇ ਕਿਹਾ ਐਸੀ ਲਾਲ ਤੁਝ ਬਿਨ ਕਵਨ ਕਰੈ ਹਮਸਰ ਦੀਨ ਦਿਆਲ ਨਾ ਤੁਮ ਸਰ ਆਪ ਤਿਆਰ ਕਿਆ ਕੀਜਿਆ ਬੇਨਤੀਆਂ ਕੀਤੀਆਂ ਤੋ ਜਿਵੇਂ ਸਟੀਮ ਦੀ ਬੇੜੀ ਚੱਲਦੀ ਨਾ ਇਉਂ ਹੋਣ ਉਹ ਬਾਦਸ਼ਾਹ ਕਹਿੰਦਾ ਵੀ ਹੁਣ ਤੁਸੀਂ ਕਹਿੰਦੇ ਹੋ ਅਧਿਕਾਰ ਨਹੀਂ ਅਤੇ ਆਹ ਦੇ ਲਓ ਕਿਹਨੂੰ ਅਧਿਕਾਰ ਸ਼ਰਮਿੰਦੇ ਬਹੁਤ ਹੋਏ ਫਿਰ ਧਰਤੀ ਵਿਹਲ ਨਾ ਦੇਵੇ ਉਹ ਝਾਲਾਂ ਬਾਈ ਨੇ ਜਿਲ੍ਹੇ ਚਿਤੌੜ ਦੀ ਰਾਣੀ ਨੇ ਸੁਣਿਆ ਉਹ ਰਵਿਦਾਸ ਦੀ ਚੇਲੀ ਬਣ ਗਈ ਹੁਣ ਬ੍ਰਹਮ ਭੋਜ ਬੁਲਾਇਆ ਰਵਿਦਾਸ ਨੂੰ ਵੀ ਜਿਲ੍ਹੇ ਪੰਡਿਆਂ ਨੂੰ ਪਤਾ ਲੱਗਾ ਰਾਜੇ ਨੂੰ ਲੱਗੇ ਚੁੱਕਣ ਦੇਖੋ ਜੀ ਲੋੜਾ ਆ ਗਿਆ ਇਸ ਨੇ ਜਾ ਕੇ ਸ਼ੂਦਰ ਨੂੰ ਗੁਰੂ ਬਣਾ ਲਿਆ ਤੁਹਾਡੀ ਇਹ ਰਾਜਪੂਤ ਰਾਜਿਆਂ ਦੀ ਕੁੱਲ ਹੈ ਇਹ ਠੀਕ ਨਹੀਂ ਹੈ ਹੁਣ ਬੜਾ ਸਮਝਾਇਆ ਵੀ ਤੁਸੀਂ ਇਹਨਾਂ ਈਰਖਾ 'ਚ ਕਿਉਂ ਪੈਂਦੇ ਆ ਤੁਸੀਂ ਲੰਗਰ ਪਾਣੀ ਛਕੋ ਅਤੇ ਰਸ ਪਾਣੀ ਲੈ ਲਓ ਭੰਡਾਰਾ ਹੋ ਗਿਆ ਤਿਆਰ ਅਤੇ ਉਹ ਮਾਤਾ ਕਹਿਣ ਲੱਗੀ ਵੀ ਭਗਤ ਜੀ ਉਹ ਕਹਿੰਦੇ ਈਰਖਾ ਕਰਨਗੇ ਤੂੰ ਸਾਨੂੰ ਰਹਿਣ ਦੇ ਉਹ ਕਹਿੰਦੇ ਨਹੀਂ ਮਹਾਰਾਜ ਜਿਲ੍ਹੇ ਬੁਲਾਇਆ ਹੁਣ ਉਹ ਪੰਡੇ ਬਣਾ ਕੇ ਲੱਗੇ ਛਕਣ ਅਤੇ ਉਹ ਇੱਕ ਬਾਹਮਣ ਦੇ ਇੱਕ ਪਾਸੇ ਇੱਧਰ ਰਵਿਦਾਸ ਬੈਠਾ ਇੱਧਰ ਬੈਠਾ ਦੋਵੇਂ ਪਾਸੇ ਤਾਂ ਇਕੱਲੇ ਇਕੱਲੇ ਦੇ ਬੈਠੇ ਹੁਣ ਬੁਰਕੀਆਂ ਹੱਥ 'ਚ ਫੜੀਆਂ ਮੂੰਹ 'ਚ ਰਹਿ ਗਈਆਂ ਵੀ ਹੁਣ ਕਿੱਧਰ ਨੂੰ ਨਿਕਲੀਏ ਫਿਰ ਜਿਹੜੇ ਕੋਈ ਸਿਆਣੇ ਸੀ ਉਹਨੇ ਤਾਂ ਲੰਮੇ ਪੈ ਕੇ ਡਡੌਤਾਂ ਕੀਤੀਆਂ ਮਾਫ਼ੀ ਮੰਗੀਆਂ ਕਈਆਂ ਦਾ ਹੁੰਦਾ ਵੀ ਰੱਸੀ ਸੜ ਜਾਂਦੀ ਬਾਟਾ ਨਹੀਂ ਜਾਂਦਾ ਉਹ ਫਿਰ ਵੀ ਉੱਥੇ ਖੜੇ ਰਹਿੰਦੇ ਨਾ
ਜਿਹਦਾ ਕਰਮ ਜਾਗੇ। ਸੋ ਇਸ ਵਾਸਤੇ ਮਹਾਰਾਜ ਦੱਸਦੇ ਹਨ, ਯੁਗ ਯੁਗ ਸਦ ਹੀ ਜਾਪੇ, ਯੁਗ ਯੁਗ ਸਦਾ ਸਦਾ ਜਾਪੇ ਜਾਣੇ ਜਾਂਦੇ ਆ। ਭਗਤ ਭਗਤ ਜਗ ਵਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੇ, ਪਾਣ ਨਾਮ ਹੁੰਦਾ ਜੁੱਤੀ ਦਾ, ਗੰਢ ਦਾ, ਔਰ ਜੋ ਆਪਣੀ ਕੁੱਲ ਦਾ ਉਹਦਾ ਵਿਹਾਰ ਹੈ, ਅਤੇ ਫਿਰ ਵੀ ਲੋਕ ਉਹਨੂੰ ਸਤਿਕਾਰ ਕਰਦੇ ਆ। ਇਸ ਕਰਕੇ ਉਹ ਜਾਪੇ ਮੈਨੇ ਹਰ ਯੁੱਗ ਵਿੱਚ ਜਾਣੇ ਜਾਂਦੇ ਹਨ। ਸੱਚੀ ਭਗਤ ਕਰਹਿ ਤਰ ਜਾਪੈ ਹੈ, ਸੱਚੀ ਭਗਤੀ ਕਰਕੇ ਜਾਪੇ ਮੈਨੇ ਜਾਪ ਕਰਕੇ ਉਹ ਜਾਣੇ ਜਾਂਦੇ ਹਨ। ਘਰ ਦਰ ਸੱਚਾ ਸੋਈ, ਹਾਂ ਘਰ ਦਰ ਸੱਚਾ ਸੋਈ, ਜਿਹੜਾ ਮਾਲਕ ਦਾ ਦਰ ਦਰਵਾਜ਼ਾ ਉਹਦਾ ਘਰ ਇਹ ਸੱਚਾ ਹੈ। ਸਤਸੰਗਤ ਰੂਪੀ ਦੁਆਰੇ ਵਿੱਚ ਆ ਕੇ ਸੱਚਖੰਡ ਰੂਪੀ ਘਰ 'ਚੋਂ ਪ੍ਰਵੇਸ਼ ਕਰ ਜਾਂਦੇ ਆ। ਇਸ ਕਰਕੇ ਉਹ ਸੱਚਾ ਹੈ ਅਤੇ ਸੋਭਾ ਵਾਲਾ ਹੈ, ਐਸੀ ਬਰਕਤ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਨਾਨਕ ਸੱਚਾ ਸੋਹਿਲਾ ਸੱਚੀ ਸੱਚ ਬਾਣੀ, ਮਹਾਰਾਜ ਕਹਿੰਦੇ ਉਹਨਾਂ ਦੇ ਘਰ ਵਿੱਚ ਸਦਾ ਸੋਹਿਲਾ ਖੁਸ਼ੀ ਦੇ ਗੀਤ ਗਾਏ ਜਾਂਦੇ ਆ, ਕਿਉਂਕਿ ਬਾਣੀ ਸੱਚੀ ਉਹਦਾ ਉਹ ਅਭਿਆਸ ਕਰਦੇ ਹਨ। ਸਭ ਦੇ ਹੀ ਸੁੱਖ ਹੋਈ, ਸ਼ਬਦ ਦੀ ਕਮਾਈ ਕਰਕੇ ਉਹਨਾਂ ਨੂੰ ਸੁੱਖ ਹੋ ਗਿਆ, ਆਨੰਦ ਦੀ ਅਵਸਥਾ ਵਿੱਚ ਉਹ ਵਿਚਰਦੇ ਹਨ। ਪੜ੍ਹ ਦਿਓ ਦੁਬਾਰਾ ਪੰਗਤੀਆਂ। ਸੱਚੀ ਭਗਤ ਕਰਹਿ ਦਰ ਜਾਪੈ, ਘਰ ਦਰ ਸੱਚਾ ਸੋਈ, ਨਾਨਕ ਸੱਚਾ ਸੋਹਿਲਾ ਸੱਚੀ ਸੱਚ ਬਾਣੀ, ਸਭ ਦੇ ਹੀ ਸੁਖ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।